जासी देख रहे हो तुसी, मैं केपी सिंह तुहाडा स्वागत करता। सुखदेव सिंह ढींडसा, परमिंदर सिंह ढींडसा, इन्हां दीआं बाकी सुरां तों बाद पार्टी दे अहुदे छड्डन तक दी नौबत आई। उन्हां नौबतां तों बाद सवाल इत्थों तक आ गया कि इन्हां नूं सस्पेंड किया जाए, मुअत्तल किया जाए पार्टी चों। उस तों बाद इन्हां दे हक विच संगरूर हलके विचों जिहड़े यूथ लीडर हैगे, यूथ आगू हैगे, उह खड़ने शुरू होए। हुण ऐलान इह होया कि 18 तरीक नूं दिल्ली विच इकट्ठ किया जाएगा। दिल्ली दीआं जिहड़ियां पंथक धिरां हैगीआं उहनां नूं इकट्ठा करके कोई नवां फैसला, नवां प्रोग्राम उलीकिआ जाएगा। इस सब दे विचाले अकाली दल ने कहा कि इन्हां नूं इक लिखती चार्जशीट भेजण दा फैसला किया गया। दो हफ्तिआं विच जवाब मंगिआ जाएगा, उस तों बाद ही सारी स्थिति क्लीयर होवेगी। पर हुण बयानबाजियां चल रही, इल्जाम तराशियां हो रही, तो विरोधी आ जिहड़े उह वी इन्हां ते इल्जाम लगा रहे हैं। सवाल यह हैगा कि की ढींडसा परिवार ने सब कुछ खट के अकाली दल नूं छड्डिआ, जां अकाली दल तों कट्टे गए, जां अकाली दल तों उन्हां नूं मुअत्तली होई, कि सब कुछ उन्होंने खट्टिआ जो उन्हां नूं चाहीदा सी, ते हुण उन्हां ने इहो जिही बगावत करन दा फैसला क्यों लिया। ये बहुत सारे सवाल होण कि 100 साल का अकाली दल होण जा रहा, 99वां स्थापना दिवस वो मना चुके हैं, पर लड़ाई है जिहड़ी बाकी है। तो इस करके सवाल असीं पुछ रहे हैं, अकाली दल विच परिवार वार क्यों? ਅਸੀਂ ਬਹਿਸ ਕਿਉਂ ਕਰ ਰਹੇ ਹਾਂ, ਟੂ ਦਾ ਪੁਆਇੰਟ, ਤੁਹਾਨੂੰ ਪੁਆਇੰਟ ਟੂ ਪੁਆਇੰਟ ਦੱਸ ਦਈਏ। ਢੀਂਡਸਾ ਪਿਓ ਪੁੱਤ ਦੀ ਸ਼੍ਰੋਮਣੀ ਅਕਾਲੀ ਦਲ 'ਚੋਂ ਮੁਅੱਤਲੀ ਅਤੇ ਸਿਆਸਤ ਤਪਕੀ ਹੈ। ਵਿਰੋਧੀਆਂ ਨੇ ਕਿਹਾ ਅਜੇ ਤਾਂ ਅਕਾਲੀ ਦਲ 'ਚੋਂ ਹੋਰ ਆਗੂ ਵੀ ਜਾਣ ਕੇ। ਸੰਗਰੂਰ ਵਿੱਚ ਯੂਥ ਅਕਾਲੀ ਦਲ ਢੀਂਡਸਾ ਪਰਿਵਾਰ ਦੇ ਹੱਕ ਵਿੱਚ ਡਟਿਆ। ਢੀਂਡਸਾ ਪਰਿਵਾਰ ਦਾ ਐਲਾਨ ਹੈ ਕਿ ਇੱਕੋ ਜਿਹੀ ਸੋਚ ਵਾਲੇ ਅਕਾਲੀਆਂ ਨੂੰ ਇੱਕ ਮੰਚ 'ਤੇ ਇਕੱਠੇ ਕਰਾਂਗੇ। 18 ਜਨਵਰੀ ਨੂੰ ਦਿੱਲੀ ਵਿੱਚ ਪੰਥਕ ਧਿਰਾਂ ਦਾ ਇਕੱਠ ਹੋਣ ਜਾ ਰਿਹਾ। ਮਨਜੀਤ ਸਿੰਘ ਜੀ ਕੇ ਜਿਹੜੇ ਕਿ ਇਹਨਾਂ ਦੇ ਨਾਲ ਹੀ ਰਹੇ ਆ ਪਹਿਲਾਂ, ਦਿੱਲੀ ਕਮੇਟੀ ਦੇ ਸਾਬਕਾ ਪ੍ਰਧਾਨ ਨੇ ਪਰਮਜੀਤ ਸਿੰਘ ਸਰਨਾ, ਉਹ ਵੀ ਦਿੱਲੀ ਕਮੇਟੀ ਸਾਬਕਾ ਪ੍ਰਧਾਨ ਹੈ, ਉਹਨਾਂ ਦਾ ਇੱਕ ਵੱਖਰਾ ਦਲ ਹੈ, ਇਹਨਾਂ ਦਾ ਵੱਖਰਾ ਦਲ ਹੈ, ਉਹ ਵੀ ਸ਼ਾਮਿਲ ਹੋ ਸਕਦੇ ਆ ਇਸ ਵਿੱਚ, ਇਹ ਵੀ ਖਬਰਾਂ ਆ ਰਹੀਆਂ। ਸ਼੍ਰੋਮਣੀ ਅਕਾਲੀ ਦਲ ਨੇ ਢੀਂਡਸਾ ਪਿਓ ਪੁੱਤ ਨੂੰ ਲਿਖਤੀ ਚਾਰਜਸ਼ੀਟ ਭੇਜਣ ਦਾ ਫੈਸਲਾ ਕੀਤਾ ਅਤੇ ਉਹਦਾ ਜਵਾਬ ਹੈ ਜਿਹੜਾ ਉਹ ਮੰਗਿਆ ਜਾਵੇਗਾ, ਇਹ ਵੀ ਕਿਹਾ ਜਾ ਰਿਹਾ। ਸਿਆਸਤ ਕਹਿੰਦੀ ਕੀ ਹੈ ਪਹਿਲਾਂ ਸੁਣ ਲਈਏ। ਆਮ ਆਦਮੀ ਮੈਂ ਕਹਿੰਦੀ ਬੀ ਟੀਮ ਪੈਦਾ ਕਰ ਦਿਓ। ਤੁਸੀਂ ਲੋਕ ਸਭਾ ਚੋਣਾਂ 'ਚ ਦੇਖਿਆ, ਮੇਰੇ ਹਲਕੇ 'ਚ ਹੀ ਦੇਖ ਲਓ, ਸਾਰੇ MLA ਨੇ ਜਿਨ੍ਹਾਂ ਨੇ ਸਰੋਪੇ ਪਵਾਏ, ਜਿਨ੍ਹਾਂ ਨੇ ਅੱਡ ਆਪਣੀ ਪਾਰਟੀਆਂ ਚਲਾ ਕੇ ਇਲੈਕਸ਼ਨ ਲੜੀ, ਅੱਜ ਵੀ ਉਹ ਆਮ ਆਦਮੀ ਦੇ MP MLA ਬਣੇ ਬੈਠੇ ਨੇ। ਕਿਵੇਂ ਬਣੇ ਬੈਠੇ ਨੇ? ਕਿਉਂਕਿ ਕਾਂਗਰਸ ਉਹਨਾਂ ਨੂੰ ਜਿਹੜਾ ਡਿਸਮਿਸ ਕਰਨਾ ਚਾਹੀਦਾ ਹੈ ਉਹਨਾਂ ਦੀ ਐਕਸੈਪਟ ਨਹੀਂ ਕਰਦੀ, ਉਹਨਾਂ ਬਣਾ ਕੇ ਬੈਠਿਆ ਹੋਇਆ। ਹੁਣ ਫਿਰ ਟਕਸਾਲੀ ਖੜੇ ਕਰਤੇ ਵੀ ਅਕਾਲੀ ਦਲ ਅਜੇ ਵੀ ਕਮਜ਼ੋਰ ਨਹੀਂ, ਹੋਰ ਤਾਂ ਅਤੇ ਸਾਡੇ ਬੰਦੇ ਟਕਸਾਲੀਆਂ ਨੂੰ ਚੱਕਤਾ। ਸੋ ਇਹ ਵੀ ਜਿਹੜੇ ਗਏ ਨੇ ਇਹ ਇਹਨਾਂ ਦੇ ਇਹ ਸੀ ਕਿਸ਼ਤੀ ਦੇ ਸਾਰੇ ਇਕੱਠੇ ਹੀ ਨੇ ਜਿਹਦੇ 'ਤੇ ਸਾਰੀ ਕੋਰ ਕਮੇਟੀ ਨੇ ਫੈਸਲਾ ਕਰਕੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਨੂੰ ਵੀ ਅਤੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਜੀ ਨੂੰ ਪਾਰਟੀ ਤੋਂ ਫਿਲਹਾਲ ਮੁਅੱਤਲ ਕੀਤਾ ਔਰ ਚਾਰਜਸ਼ੀਟ ਇਸ਼ੂ ਕਰਨ ਵਾਸਤੇ ਜਿਹੜੀ ਹੈ ਉਹਨਾਂ ਦੀ ਉਹ ਫੈਸਲਾ ਹੋਇਆ ਕਿ ਉਹਨਾਂ ਨੂੰ ਲਿਖਤੀ ਚਾਰਜਸ਼ੀਟ ਭੇਜੀ ਜਾਏਗੀ ਔਰ 2 ਹਫ਼ਤੇ ਦੇ ਵਿੱਚ ਉਹਦਾ ਰਿਪਲਾਈ ਜਿਹੜਾ ਉਹਨਾਂ ਤੋਂ ਮੰਗਿਆ ਜਾਏਗਾ। ਅਕਾਲੀ ਦਲ ਕੋਈ ਕਿਸੇ ਦੀ ਨਿੱਜੀ ਮਲਕੀਅਤ ਨਹੀਂ ਹੈ। ਅਕਾਲੀ ਦਲ ਪੰਜਾਬ ਦੇ ਲੋਕਾਂ ਦੀ ਭਾਵਨਾ ਹੈ। ਅਕਾਲੀ ਦਲ ਇੱਕ ਸੋਚ ਹੈ। ਉਹ ਸੋਚ ਦੇ ਜਿਹੜਾ ਪਹਿਰਾ ਦਿੰਦਾ ਉਹ ਅਕਾਲੀ ਘਾਉਂਦਾ ਹੈ। ਸਿਰਫ ਇੱਕ ਪਾਰਟੀ ਦੇ ਵਿੱਚ ਰਹਿ ਕੇ ਅਕਾਲੀ ਨਹੀਂ ਘਾ ਸਕਦਾ। ਮੈਂ ਤਾਂ ਇਹ ਕਹਿ ਸਕਦਾ ਅਸੀਂ ਦਿਲੋਂ ਅਕਾਲੀ ਹਾਂ। ਦੇਖੋ ਬੜਾ ਸਪਸ਼ਟ ਆ ਕਿ ਅਕਾਲੀ ਦਲ ਜਿਹੜਾ ਹੈਗਾ ਉਹ ਇੱਕ ਲਿਮਿਟਡ ਕੰਪਨੀ ਬਣ ਕੇ ਰਹਿ ਗਿਆ, ਇੱਕ ਪਰਿਵਾਰਵਾਦ ਦਾ ਜਿਹੜਾ ਹੈਗਾ ਉਹਦੇ ਥੱਪਾ ਲੱਗ ਚੁੱਕਿਆ, ਇੱਕ ਪਰਿਵਾਰ ਦੀ ਜਿਹੜੀ ਉਹ ਪਾਰਟੀ ਬਣ ਕੇ ਰਹਿ ਚੁੱਕਿਆ। ਉਹਦੇ ਅੰਦਰ ਜਿਹੜਾ ਹੈਗਾ ਇਨਰ ਪਾਰਟੀ ਜਿਹੜੀ ਆ, ਪਾਰਟੀ ਦੇ ਅੰਦਰੂਨੀ ਤੌਰ 'ਤੇ ਡੈਮੋਕ੍ਰੇਸੀ ਹੁੰਦੀ ਉਹ ਖਤਮ ਹੋ ਚੁੱਕੀ ਆ। ਇਹੀ ਕਾਰਨ ਆ ਕਿ ਅੱਜ ਉਹ ਆਪਣੇ ਲੀਡਰਾਂ ਨੂੰ ਬਾਹਰ ਕੱਢ ਰਹੇ ਨੇ। ਵੈਸੇ ਤਾਂ ਅਕਾਲੀ ਦਲ ਹੁਣ ਖਾਲੀ ਦਲ ਹੋ ਗਿਆ, ਸਾਰਾ ਪੰਜਾਬ ਜਿਹੜਾ ਹੈਗਾ ਪੰਜਾਬ ਦਾ ਬੱਚਾ ਬੱਚਾ ਅਕਾਲੀ ਦਲ ਨੂੰ ਨਫ਼ਰਤ ਕਰ ਰਿਹਾ। ਕੋਈ ਵੀ ਅਕਾਲੀ ਦਲ ਦੀ ਮੈਂਬਰਸ਼ਿਪ ਲੈਣ ਨੂੰ ਤਿਆਰ ਨਹੀਂ, ਕੋਈ ਵੀ ਅਕਾਲੀ ਦਲ ਜਾਣ ਨੂੰ ਤਿਆਰ ਨਹੀਂ। ਸੋ ਪਰ ਲੇਕਿਨ ਉਹਨਾਂ ਨੇ ਜਿਹੜਾ ਅਕਾਲੀ ਦਲ ਹੈਗਾ ਉਹਨਾਂ ਨੇ ਸਾਰੇ ਸਿਧਾਂਤ ਛਿੱਕੇ ਟੰਗ 'ਤੇ ਕਨਫਲਿਕਟ ਆਫ ਇੰਟਰਸਟ ਦੇ ਤੌਰ ਦੇ ਉੱਤੇ ਅਕਾਲੀ ਦਲ ਦੇ ਪ੍ਰਧਾਨ ਦੇ ਅਹੁਦੇ ਦਾ ਦੁਰਵਰਤੋਂ ਕਰਕੇ ਆਪਣੀ ਜੇਬ ਭਰਨ ਵਾਸਤੇ ਸਿੱਖ ਧਰਮ ਦਾ ਜਿਹੜਾ ਕਾਂਡ ਕੀਤਾ ਉਹਦੇ ਵਾਸਤੇ ਕੋਰ ਕਮੇਟੀ ਨੂੰ ਫੈਸਲਾ ਲੈਣਾ ਚਾਹੀਦਾ ਸੀਗਾ। ਇਸ ਢੀਂਡਸਾ ਸਾਹਿਬ ਨੂੰ ਸਸਪੈਂਡ ਨਾ ਕਰਕੇ ਸੁਖਬੀਰ ਬਾਦਲ ਨੂੰ ਕਿਉਂ ਨਹੀਂ ਬਰਖਾਸਤ ਕੀਤਾ ਜਾਵੇ ਅਕਾਲੀ ਦਲ ਦੀ ਪ੍ਰਧਾਨਗੀ? ਬਾਦਲਾਂ ਤੋਂ ਮੁਕਤ ਅਕਾਲੀ ਦਲ, ਲੋਕ ਇਨਸਾਫ ਪਾਰਟੀ ਉਹਨਾਂ ਦੇ ਇਸ ਸਬਜੈਕਟ ਨੂੰ ਓਪਨਲੀ ਸਪੋਰਟ ਕਰਦੀ ਹੈ। ਨੋ ਡਾਊਟ ਮੇਰੀ ਵੱਡੇ ਢੀਂਡਸਾ ਸਾਹਿਬ ਅਤੇ ਪਰਮਿੰਦਰ ਸਿੰਘ ਹੋਰਾਂ ਨਾਲ ਇਸ ਵਿਸ਼ੇ ਦੇ ਉੱਤੇ ਬੜੀ ਗੱਲਬਾਤ ਹੋਈ ਹੈ ਐਂਡ ਅਸੀਂ ਬੜਾ ਪੋਜ਼ਿਟਿਵ ਦਿਸ਼ਾ ਦੇ ਵਿੱਚ ਅੱਗੇ ਵੱਧ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਅਤੇ ਪਰਮਿੰਦਰ ਢੀਂਡਸਾ ਜੀ ਦੇ ਰਸਤੇ 'ਤੇ ਬਾਦਲਾਂ ਦੇ ਪਾਰਟੀ ਦੇ ਵਿੱਚ ਸ਼ਾਮਿਲ ਬਹੁਤ ਸਾਰੇ ਲੋਕ ਬਾਦਲਾਂ ਨੂੰ ਛੱਡ ਕੇ ਢੀਂਡਸਾ ਸਾਹਿਬ ਦਾ ਸਾਥ ਦੇਣਗੇ। ਵੱਡਾ ਸਵਾਲ ਇਸ ਡਿਬੇਟ ਦੇ ਵਿੱਚ ਇਹ ਪੁੱਛਿਆ ਜਾਵੇਗਾ ਕਿ 100 ਸਾਲ ਨੂੰ ਟੁੱਕੇ ਸ਼੍ਰੋਮਣੀ ਅਕਾਲੀ ਦਲ 'ਚ ਵੰਡੀਆਂ ਵਧਣ ਦੀ ਵੱਡੀ ਵਜ੍ਹਾ ਕੀ ਹੈ?
इस सवाल पर बहस करांगे। पैनल साडा मौजूद है, तारुफ करा रहे हैं मालविंद सिंह माली पोलीटिकल कमेंटर तौर पर विचरते हैं, तो माली साहब हरी टोड़ा साहब हर बड़े नेड़े रहे हैं, तो अकाली दल की जिहड़ी पंथक सियासत है की है, तो पंथक सियासत तो पंजाबी पार्टी तक की लाइन है जिहड़ी उस दे विच की बदलाव आया, तो श्रोमणी अकाली दल दे विच इह वंडियां वधण दी वड्डी वजह की है। माली साहब समझने की कोशिश करांगे। माली साहब तुहाडा बहुत स्वागत है। अर्शदीप सिंह कलेर एडवोकेट ने श्रोमणी अकाली दल बुला रहे हैं, यूथ लीडर है, इन्हां नूं पता हैगा कि अकाली दल है जिहड़ा यूथ है जिहड़ा उसनों किस तरीके अगे लैके जाता है, तो जदों यूथ की लड़ाई होवे, यूथ की लड़ाई है जिहड़ी परिवार तक पहुँचती है कि फिर उस दे विच अकाली दल का मतलब की होंदा, वो सब कुछ समझने की कोशिश करांगे। कलेर साहब तुहाडा बहुत स्वागत है। मनिंदर सिंह बराड़ ए ढींडसा साहब के हमायती ने, ढींडसा सपोर्टर ने, अगली रणनीति की होगी उस तो बाद इन्हों का जिहड़ा डेजिग्नेशन इतने लिखा ढींडसा सपोर्टर वो भी बदल जाएगा शायद, पर यह तकरीबन 3 साल 2011 तो 2014 के दरमियान संगरूर के जिला प्रधान रहे श्रोमणी अकाली दल वालों, इस करके इन्होंने इतने सद्या। US के जनरल सैकटरी रहे पार्टी के, तकरीबन 10 साल इन्होंने उत्थे भूमिका निभाई है पार्टी वालों, तो हूँ यह ढींडसा परिवार के नाल खड़े है, इस करके इन्होंने सद्या। मनिंदर सिंह बराड़ तुहाडा बहुत स्वागत है। करनैल सिंह पीर मुहम्मद श्रोमणी अकाली दल टकसाली दे बुला रहे हैं, करनैल सिंह पीर मुहम्मद हर का जिहड़ा पिछोकड़ हैगा वह आल इंडिया सिख स्टूडेंट फैडरेशन के नाल जुड़िया रहा है, तो श्रोमणी अकाली दल कि मोर्चा से लड़ता रहा, तो अज श्रोमणी अकाली दल परिवारवार की कि लड़ाई में फसया होया, यह ब्रह्मपुर हर के नाल है, इस करके इन्होंने समझने की कोशिश करा कि ब्रह्मपुरा ढींडसा परिवार तो इस तो अलावा जोड़े होर परिवार पिछे रह गए है वो परिवारों की लड़ाई हैगी अकाली दल की पंथक सोच की लड़ाई है, सब लोग लड़ते पे है। पीर मुहम्मद साहब तुहाडा बहुत स्वागत है। सब तो पहला सवाल मनिंदर बराड़ तुहानू करना चाहूँगा, बराड़ साहब वड्डे ढींड साहब की जिद है जड़ी वो पुत्र नूं भी पार्टी तो बाहर कढ के लै गई। देखो कोई जिद वाली गल नहीं है जी, कोई यह जाति लड़ाई नहीं है, जिहड़ी यह लड़ाई है यह सिधांतां दी लड़ाई है। और परमिंदर सिंह किहड़े सिधांत बराड़ साहब किहड़े सिधांत? सिधांत सब तो सिधांत तां पार्टी विच उदों खड़े हुंदे जदों पंथक सोच ते खतरा पैदा हुंदा, उदों तुसीं मलाइयां खांदे हो पार्टी तों। हुण तुसीं गल करदे हो सिधांतां दी, इनर डेमोक्रेसी दी गल जिहड़ी ढींडसा साहब ने चक्की है पार्टी च, इनर डेमोक्रेसी होनी बहुत जरूरी है जिहड़ी बड़ी देर तों गायब है। मैं तुहानू इहदी छोटी जिही मिसाल दिंदा, मैं 3 साल श्रोमणी अकाली दल दा प्रधान जिले दा संगरूर रहा, 10 साल मैं अमरीका जिहड़ा जनरल सकत्तर रहा श्रोमणी अकाली दल दा, एक बारी भी सरदार सुखबीर सिंह बादल ने कोई मीटिंग नहीं बुलाई जथेबंदी की। टोटल जिहड़ा उह पार्टी नूं चलाउंदे ने MLA या हलका इंचार्जां दा कल्चर पैदा करके उस तरीके नाल चलाउंदे। तुसीं कितने साल पार्टी छड्डी है कि पार्टी विच ही हो जे वी? नहीं, मैं तां 2014 तों बिल्कुल पिछे हट गया जी। उदों तुहानूं इन्नी डेमोक्रेसी नहीं लगी सी, इन्नी डेमोक्रेसी दे बारे उदों नहीं चेता आया? तां ही पिछे हटिया ना जी, हुण कल्ला बंदा की करे, जो तां कोई लीडर अगे नहीं लगूगा तां पिछे वर्कर की करदा? फिर ढींडसा नूं समझाउण ते विच इन्ना वक्त लग गया तुहानूं? 5 साल बाद उह बाहर हुंदा पिआ परिवार? देखो इह तां लीडरां ने फैसला लैणा हुंदा, जदों कोई एप्रोप्रिएट समां हुंदा उदों लैंदे। यानी कि लीडर वर्करां दी नहीं सुणदे ना? नहीं नहीं, वर्कर सुणदे ने, वर्करां दी सुणी आ, जे वर्करां दी सुणी आ तां ही उहनां ने फैसला लैणा। ढींडसा साहब नाल जा के गल कीती सी इन्नी डेमोक्रेसी? बहुत बारी कीती है जी, बहुत बारी कीती है, एक बार नहीं कीती, बहुत बारी कीती है। बिल्कुल सुनी है, जे सुनी है ताही अज नौबत आई है ना, जे वर्करां दी गल सुणदे ने ढींडसा साहब तां जे स्थिति आई है वी उहनां ने आपदा सारा कुछ त्याग के। इहदा मतलब ढींडसा साहब पंथ दी गल नहीं सुणदे? ਜਦੋਂ ਪੰਥ ਕਹਿ ਰਿਹਾ ਸੀਗਾ, ਜਦੋਂ ਪੰਥ ਇਹ ਸਵਾਲ ਕਰ ਰਿਹਾ ਸੀਗਾ ਡੇਰਾ ਮੁਖੀ ਨੂੰ ਮਾਫੀ ਕਿਉਂ ਦਿੱਤੀ ਗਈ, ਉਦੋਂ ਸਵਾਲ ਪੁੱਛਿਆ ਸੀਗਾ, ਜਦੋਂ ਇਹ ਸਵਾਲ ਕੀਤਾ ਜਾ ਰਿਹਾ ਸੀਗਾ ਬੇਅਦਬੀ ਹੋਈ, ਉਦੋਂ ਸ਼੍ਰੋਮਣੀ ਕਮੇਟੀ ਕਿੱਥੇ, ਸ਼੍ਰੋਮਣੀ ਕਮੇਟੀ ਕਿੱਥੇ ਖੜਦੀ ਹੈ, ਸ਼੍ਰੋਮਣੀ ਕਲ ਦਾ ਕਿੱਥੇ ਖੜਦਾ ਹੈ, ਉਦੋਂ ਕਿੱਥੇ ਸੀ, ਉਦੋਂ ਵਿੱਚ ਬਹਿ ਕੇ ਇਤਰਾਜ਼ ਕਰਦੇ ਸੀ ਵਿਰੋਧ, ਹਮੇਸ਼ਾ ਕਰਦੇ ਰਹੇ ਨੇ ਵਿਰੋਧ, ਨਹੀਂ ਸੁਣੀ ਜਾਂਦੀ ਸੀ ਉਹਨਾਂ ਦੀ, ਹਮੇਸ਼ਾ ਵਿਰੋਧ। ਪਰਮਿੰਦਰ ਸਿੰਘ ਢੀਂਡਸਾ ਕੈਬਨਿਟ 'ਚ ਬਹਿ ਕੇ ਵਿਰੋਧ ਕਰਦੇ ਸੀ, ਔਰ ਉਹਨਾਂ ਨੇ ਇਸ ਤੱਕ ਵੀ ਕਿਹਾ ਵੀ ਆਪਾਂ ਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ, ਠੀਕ ਹੈ, ਚਾਹੇ ਆਪਾਂ ਨੇ ਬੇਅਦਬੀ ਆਪਾਂ ਨਹੀਂ ਕਰਵਾਈ, ਅਕਾਲੀ ਦਲ ਨੇ ਨਹੀਂ ਕਰਵਾਈ, ਅਸੀਂ ਵੀ ਇਹ ਗੱਲ ਮੰਨਦੇ ਹਾਂ ਵੀ ਕੋਈ ਸ਼੍ਰੋਮਣੀ ਅਕਾਲੀ ਦਲ ਨੇ ਬੇਅਦਬੀ ਨਹੀਂ ਕਰਵਾਈ, ਪਰ ਜਿਹੜੇ ਦੋਸ਼ੀ ਨਹੀਂ ਫੜੇ ਗਏ ਉਹਦੇ ਸਰਕਾਰ ਵੀ ਜ਼ਿੰਮੇਵਾਰ ਹੈ, ਪਾਰਟੀ ਵੀ ਜ਼ਿੰਮੇਵਾਰ ਹੈ, ਔਰ ਲੋਕਾਂ ਨੇ ਉਸ ਗੱਲ ਦਾ ਤੁਹਾਨੂੰ ਜਿਹੜਾ ਮੁੱਲ ਮੋੜਤਾ ਜੋ ਤੁਸੀਂ ਕੀਤਾ। ਠੀਕ ਹੈ ਕਲੀਅਰ ਸਾਹਿਬ, ਇਹ ਸਿਧਾਂਤਾਂ ਦੀ ਲੜਾਈ ਲੜਨ ਵਾਸਤੇ ਇਕੱਠੇ ਹੋਏ ਆ, ਤੁਹਾਡੀ ਪਾਰਟੀ ਦੇ ਵਿੱਚ ਇਨਰ ਡੈਮੋਕ੍ਰੇਸੀ ਨਹੀਂ ਹੈਗੀ? ਮੈਂ KP ਜੀ ਪਹਿਲਾਂ ਤਾਂ ਬਰਾੜ ਸਾਹਿਬ ਬੜੇ ਸਤਿਕਾਰਯੋਗ ਹੈ, ਮੈਂ ਇਹਨਾਂ ਨੂੰ ਇਹ ਤਾਂ ਜਾਣਦੇ ਹਾਂ ਸਾਰਾ ਕੁਝ, ਸੰਗਰੂਰ ਦੀ ਰਾਜਨੀਤੀ ਨੂੰ ਮੈਂ ਵੀ ਬਹੁਤ ਨੇੜਿਓਂ ਦੇਖਿਆ। ਸੰਗਰੂਰ ਦੀ ਰਾਜਨੀਤੀ ਦੇ ਵਿੱਚ ਪਿਛਲੇ ਮੇਰੇ ਹਿਸਾਬ ਨਾਲ 3 ਦਸ਼ਕਾਂ ਤੋਂ ਅਗਰ ਕਿਸੇ ਬੰਦਾ ਕੋਈ ਸਰਮੌਰ ਲੀਡਰ ਆ ਉਸ ਰਾਜਨੀਤੀ ਦਾ, ਤਾਂ ਸੁਖਦੇਵ ਸਿੰਘ ਢੀਂਡਸਾ ਜੀ ਅਕਾਲੀ ਦਲ ਦੇ ਉੱਥੇ ਸਭ ਤੋਂ ਵੱਡੇ ਲੀਡਰ ਸੀ, ਔਰ ਸੁਖਦੇਵ ਸਿੰਘ ਜੀ ਢੀਂਡਸਾ ਬਿਲਕੁਲ ਬਰਦਾਸ਼ਤ ਨਹੀਂ ਸੀ ਕਰਦੇ ਕਿ ਅਕਾਲੀ ਦਲ ਦੀ ਕੋਈ ਹਾਈ ਕਮਾਂਡ ਜਾਂ ਹੋਰ ਉਸ ਜ਼ਿਲ੍ਹੇ 'ਚ ਦਖਲ ਅੰਦਾਜ਼ੀ ਕਰੇ। ਸੋ ਇਹ ਗੱਲ ਮੰਨਣੀ ਕਿ ਸੰਗਰੂਰ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਸੀ 2014 ਤੋਂ ਬਾਅਦ, ਉਹਨਾਂ ਦੀ ਸੁਣੀ ਨਹੀਂ ਗਈ ਕਿਉਂਕਿ ਢੀਂਡਸਾ ਸਾਹਿਬ ਦੀ ਨਹੀਂ ਸੁਣੀ ਜਾ ਰਹੀ ਸੀ, ਇਹ ਗੱਲ ਉਹਦੇ ਮੰਨਣਯੋਗ ਨਹੀਂ ਹੈ। ਔਰ ਜਿੱਥੇ ਤੱਕ ਗੱਲ ਪਾਰਟੀ ਦੀ ਇਨੋ ਡੈਮੋਕ੍ਰੇਸੀ ਦਾ ਸਵਾਲ ਹੈ, ਤਾਂ ਮੇਰਾ ਸਿੱਧਾ ਸਿੱਧਾ ਸਵਾਲ ਹੈ, ਬਰਾੜ ਸਾਹਿਬ ਨੂੰ ਵੀ ਸਵਾਲ ਹੈ, ਢੀਂਡਸਾ ਸਾਹਿਬ ਨੂੰ ਵੀ, ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨੂੰ ਵੀ,
कि जो 2009 के सरदार सुखबीर सिंह जी बादल की प्रधानगी नीचे राज्यसभा की सीट मिलती है और राज्यसभा जाते हैं उदो प्रोसीजर सही सीगा उन्हें सही मानते उदो डेमोक्रेसी सी 2016 तो बाद बेअदबी हो जाती है फिर राज्यसभा जाते हैं कि उदो इनर डेमोक्रेसी पार्टी के सही सी 2017 तक 7 तो लैके 17 तक सरदार परमिंदर सिंह जी ढींडसा पंजाब दे विच वित्त मंत्री भी रहे PWD के मंत्री भी रहे वह भी पार्टी ने बनाया कि उदो इनर डेमोक्रेसी हैगी सी पार्टी दे विच उस तो बाद परमिंदर सिंह जी ढींडसा नूं लेजिस्लेटिव पार्टी का लीडर चुनिया गया वह भी डेमोक्रेसी सीगी सो किते ना किते अज आ के अगर ढींडसा परिवार यह गल कहिंदा कि पार्टी दे विच डेमोक्रेसी या इनर डेमोक्रेसी नहीं हैगी तां उहनां दे उपर भी एक सवालिया निशान हैगा सो मैं किते ना किते मानदा कि अगर वाकई पार्टी दे विच रह के ढींडसा साहब कोई लड़ाई लड़नी चाहते सी तो ढींडसा साहब एक बहुत वड्डा रुतबा रखते सीगे ढींडसा साहब आके प्रधान की चोण लड़ते जिथे डेलीगेट्स की मीटिंग हुई सी इनर लड़ाई तो होंगी है कि उत्थे ढींडसा साहब अपने आप को कैंडीडेट पोज करते उस मीटिंग दे विच संगरूर तो भी डेलीगेट उत्थे गए सीगे और उत्थे वोटां नाल फैसला हुंदा कि जी ढींडसा साहब नूं किन्नियां पईआं सरदार सुखबीर सिंह बादल नूं किन्नियां पईआं तुसीं मिस्टर ढींडसा नूं संगरूर तक सीमित रख के देख रहे हो वह कहिंदे मैं बादल मिस्टर बादल दे बराबर मैं ढींडसा साहब बहुत सत्कारयोग है मैं उन्होंने कितने सीमित नहीं कर रहा मैं उन्होंने ये गल कह रहा कि अगर उन्होंने लड़ाई लड़नी सी इनर लड़ाई लड़नी चाहते सी तो उदन चोण दे विच क्यों नहीं उतरे क्यों एक वक्री स्टेज ला के सिर्फ उत्थे स्पीच दित्ती अगर वह वाकई अंदरली लड़ाई लड़ना चाहते सी तो उत्थे डेलीगेट इजलास दे विच आउंदे प्रधान की चोण आप लड़ते और उत्थे पता लग जाता ठीक है डेमोक्रेसी है वोटा जिन्हों जिन्नियां पैंदियां पता लग जाता पार्टी उदों ही मुअत्तल कर दिंदी इन्ने इंतजार ना करदी नहीं पार्टी पार्टी ने तो अज भी देखो मैं हाँ। जेड़ा भी बंदा पार्टी नू कोई अपने बयाना नाल या अपनी एक्टिविटी नाल नुकसान पहुंचाऊगा पार्टी का हक है उन्हें चार्जशीट इशू करना और हुण जवाब देंगे ढींडसा साहब भी उन्होंने इदा क्यों किया अगली कार्रवाई कोर कमेटी के विचारी जाऊ चलो एक छोटा ब्रेक लवेंगे ब्रेक तो वापस आवेंगे अकाली दल में परिवार वार क्यों है असं सवाल यह पूछ रहे हैं तो ब्रेक तो वापस आके होर सवाल होंगे दिल्ली में जो पंथक धिरों का इकट्ठ होना उसका मतलब की है पंथक धिर कहते कि है ये सब कुछ समझने की जरूरत है कि दिल्ली में जड़िया धिर इकट्ठिया होनगियां कि वह वाकई पंथक एजेंडे की काम कर पंथक एजेंडे जरिए कोई पॉलिटिक्स नवी निकल जा रही है ब्रेक तो वापस आके सारे सवाल होने सवाल क्यों पूछ रहे हैं सवाल असं यह पूछ रहे हैं 100 साल में टुके श्रोमणी अकाली दल च वंडियां वधन की वड्डी वजह की हैगी करनैल सपीर अहमद सवाल बड़ा सधारण हैगा तुसीं इस सवाल का जवाब जो दे सकते हो तो मैं दे दियो अकाली दल में परिवारवाद की लड़ाई हैगी है परिवारवाद की लड़ाई हैगी है दिल्ली दे विच जड़ियां वड्डियां पार्टियां बैठिया है कि वो सब कुछ पिछे बैठिया करवा रही हैं देखो आ जिहड़े दिन चलते पे आ इन्हां दी बड़ी महत्ता है सिख पंथ दे विच माघी का जिहड़ा जोड़ मेल है वह मुकसर की पवित्र धरती ते आ ते इन्हां दिनां दे विच जदों आपां एक पंथक पार्टी दे बारे गल कर रहे हैं तो आपां नूं घट्टो घट्ट वो गल्लां ही करनियां चाहीदियां जिस दे विचों जिहड़े दर्शक ने वह गल समझ सकण कि गल की है देखो परिवारवाद लई समुची जिहड़ी साडी लीडरशिप है चाहे बाहर आई है ये भी जिम्मेवार मैं महसूस करदा कि ये लीडरशिप भी बराबर की जिम्मेवार रही है जिवें कि ब्रह्मपुरा परिवार भी ब्रह्मपुरा साहब होण ढींडसा साहब होण सेखवा साहब होण अजनाला साहब होण ये बराबर दे जिम्मेवार है सब बराबर दे जिम्मेवार मैं तुहाडा स्वागत करदा धन्नवाद करदा तुसीं ये गल एक्सेप्ट कर रहे हो देखो दूसरी गल आ जिहड़े लोग ग्राउंड तो चल के आउंदे ने जिहड़े वर्कर ने इन्हां ने हुण जिहड़ी साडी लीडरशिप ये गल कह रही है जदों असी मैं पिछले साल 14 जनवरी नूं इस दिहाड़े दे मौके दे उत्ते मैं पार्टी नूं ज्वाइन कीता सी असी ऑल इंडिया सिख स्टूडेंट्स फैडरेशन दे विच एक संघर्ष किया हर बंदा जिहड़ा भी किसी खेत्र दे विच विचर रहा हुंदा उह ये गल कहिंदा है कि मैं सच दे उत्ते चल रहा मैं हक सच ते न्याय की गल कर रहा हर एक बंदा दावा करता है लेकिन जिहड़े तुहाडे एक्शन हुंदे आ उहनां दे विचों दुनिया देखदी है कि तुसीं की कीता देखो मौजूदा समें दे विच जिहड़ा श्रोमणी अकाली दल दे विच इन्ना वड्डा जिहड़ी गिरावट आई है उसका मेन एक कारण है कि सारे मूक दर्शक बन के देखते दे रहे वक्री गल आ कि साडे लीडरां ने गल कही कि असी अंदर ये गल करते रहे हैं लेकिन असी उस वक्त भी बाहर निकल के लोगों को होका देंदे रहे हैं कि जिहड़ा अकाली दल बादल है जे इस दे मुखी नूं वेखो
ਤੇ ਪੰਜਾਬ ਦੇ ਸਮੁੱਚੇ ਹਾਲਾਤਾਂ ਨੂੰ ਵਿਗਾੜਨ ਲਈ ਸਿੱਧੇ ਰੂਪ ਵਿੱਚ ਪ੍ਰਕਾਸ਼ ਸਿੰਘ ਬਾਦਲ ਜ਼ਿੰਮੇਵਾਰ ਹੈ। ਇਹ ਅਸੀਂ ਗੱਲ 13 ਅਪ੍ਰੈਲ 1978 ਦੀ ਖੂਨੀ ਵਿਸਾਖੀ ਤੋਂ ਲੈ ਕੇ ਜਦੋਂ ਇੱਕ ਇੱਕ ਐਕਸ਼ਨ ਜਿਹੜਾ ਪੰਜਾਬ ਦੀ ਧਰਤੀ ਤੇ ਹੋਇਆ ਉਹ ਗਿਣਾਉਂਦੇ ਰਹੇ ਆ ਔਰ ਇਸ ਲੀਡਰਸ਼ਿਪ ਨੂੰ ਵੀ ਗਿਣਾਉਂਦੇ ਰਹੇ ਆ। ਮੇਰੀ ਤੁਸੀਂ ਲੀਡਰਸ਼ਿਪ ਨੂੰ ਚੈਲੰਜ ਕਰਦੇ ਹੋ, ਠੀਕ ਹੈ ਬੇਨਤੀ ਸੁਣ ਲਓ। ਪੀਰ ਮਸਾ ਮੈਂ ਇੱਕ ਸਵਾਲ ਕੀਤਾ ਸੀ, ਦਿੱਲੀ 'ਚ ਬੈਠੀ ਕੋਈ ਵੱਡੀ ਪਾਰਟੀ ਤਾਂ ਇਹ ਚੂਲਾ ਤਾਂ ਨਹੀਂ ਹਿਲਾ ਰਹੀ? ਦੇਖੋ ਦਿੱਲੀ ਦੀ ਜਿਹੜੀ ਤੁਹਾਡੇ ਜਿੱਥੇ ਤੁਸੀਂ ਇਸ਼ਾਰਾ ਕਰਨਾ ਚਾਹੁੰਦੇ, ਮੈਂ ਗੱਲ ਕਲੀਅਰ ਕਰਨੀ ਚਾਹੁੰਦਾ। ਤੁਸੀਂ ਬੀਜੇਪੀ ਵੱਲ ਇਸ਼ਾਰਾ ਕਰਦੇ ਹੋ, ਦੇਖੋ ਦੁਸ਼ਮਣ ਦਾ ਦੁਸ਼ਮਣ ਦੋਸਤ ਬਣਨ ਦੀਆਂ ਗੱਲਾਂ ਵੀ ਲੋਕ ਕਰਦੇ ਨੇ, ਪਰ ਮੈਂ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਉਹ ਆਪਣੇ ਆਪ ਦੇ ਵਿੱਚ ਇੰਨੀ ਕੋਈ ਇੱਕ ਮਜ਼ਬੂਤ ਪਿੱਲਰ ਹੈ, ਉਸ ਦੇ ਵਿੱਚ ਵਿਅਕਤੀ ਵਿਸ਼ੇਸ਼ ਦੀ ਕੋਈ ਅਹਿਮੀਅਤ ਨਹੀਂ ਰਹਿੰਦੀ। ਜਦੋਂ ਪਾਰਟੀ ਦੇ ਵਰਕਰ ਜਿਹੜੇ ਆ ਉਹ ਇਹ ਗੱਲ ਨੂੰ ਸਮਝਣ ਲਈ ਤਿਆਰ ਹੋ ਜਾਣ, ਸਪੋਰਟਰ ਇਹ ਗੱਲ ਸਮਝਣ ਲਈ ਤਿਆਰ ਹੋ ਜਾਣ ਕਿ ਸ਼੍ਰੋਮਣੀ ਅਕਾਲੀ ਦਲ ਜਿਵੇਂ ਤੁਸੀਂ ਦੱਸਿਆ ਕਿ 14 ਦਸੰਬਰ 1920 ਨੂੰ ਜਿਹੜਾ ਅਕਾਲੀ ਦਲ ਹੋਂਦ ਵਿੱਚ ਆਇਆ ਉਹ 14 ਦਸੰਬਰ 1920 ਨੂੰ 100 ਸਾਲ ਦਾ ਪੂਰਾ ਹੋ ਜਾਣਾ। ਸੋ ਸਾਨੂੰ ਅੱਜ ਵਿਸ਼ਲੇਸ਼ਣ ਕਰਨ ਦੀ ਲੋੜ ਹੈ ਕਿ ਸ਼੍ਰੋਮਣੀ ਅਕਾਲੀ ਦਲ ਰਾਜ ਸੱਤਾ ਮਾਨਣ ਲਈ ਬਣਿਆ ਸੀ ਜਾਂ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੇ ਪੰਜਾਬੀਆਂ ਦੇ ਹੱਕਾਂ ਹਕੂਕਾਂ ਲਈ ਬਣਿਆ ਸੀ? ਮੈਨੂੰ ਸੌਖਾ ਕਰ ਦੇਣਾ ਸਵਾਲ, ਅਕਾਲੀ ਦਲ ਆਪਦੀਆਂ ਗਲਤੀਆਂ ਕਰਕੇ ਗਿਰਾਵਟ ਵੱਲ ਜਾ ਰਿਹਾ ਜਾਂ ਦਿੱਲੀ ਤੋਂ ਕੋਈ ਪਾਰਟੀ ਚੂਲਾ ਹਿਲਾ ਰਹੀ ਹੈ? ਆਪਣੀਆਂ ਗਲਤੀਆਂ ਕਰਕੇ। ਠੀਕ ਠੀਕ ਹੈ, ਆਪਣੀਆਂ ਗਲਤੀਆਂ। ਠੀਕ ਹੈ ਮਾਲੀ ਸਾਹਿਬ, ਮਾਲੀ ਸਾਹਿਬ ਤੁਸੀਂ ਅਕਸਰ ਇਹ ਸਵਾਲ ਚੁੱਕਦੇ ਹੋਗੇ ਕਿ ਜਿਹੜੇ ਲੀਡਰ ਹੈਗੇ ਆ ਉਹ ਮਲਾਈਆਂ ਖਾਣ ਵੇਲੇ ਤਾਂ ਪਾਰਟੀ ਨਾਲ ਰਹਿੰਦੇ ਆ, ਜਦੋਂ ਫਿਰ ਮਲਾਈ ਮੁੱਕ ਜਾਂਦੀ ਹੈ ਪਾਰਟੀ ਤੋਂ ਬਾਹਰ ਛੜੱਪਾ ਮਾਰ ਜਾਂਦੇ ਹੈਗੇ। ਮਾਲੀ ਸਾਹਿਬ ਮੇਰਾ ਸਵਾਲ ਇਹ ਹੈਗਾ ਕਿ ਜਦੋਂ ਪਾਰਟੀ ਦੇ ਵਿੱਚ ਰਹਿੰਦੇ ਹੋਏ ਉਹਨਾਂ ਦੀਆਂ ਗੱਲਾਂ ਨਹੀਂ ਸੁਣੀਆਂ ਜਾਂਦੀਆਂ, ਉਹ ਕਹਿੰਦੇ ਫਿਰ ਅਸੀਂ ਪਾਰਟੀ ਤੋਂ ਅੱਕ ਕੇ ਬਾਹਰ ਆਉਂਦੇ ਹਾਂ, ਹੁਣ ਤੁਸੀਂ ਕੀ ਕਹੋਗੇ? ਨਹੀਂ ਜੇ ਆਪਾਂ ਇਸ ਗੱਲ ਨੂੰ ਦੇਖੀ ਨਾ ਜੀ, ਅਕਾਲੀ ਦਲ ਦਾ ਜਿਹੜਾ ਨਿਘਾਰ ਦਾ ਸਿਲਸਿਲਾ ਇਹ ਕਾਫੀ 10-15-20 ਸਾਲ ਤੋਂ ਸ਼ੁਰੂ ਹੋਇਆ ਹੋਇਆ। ਮੋਗਾ ਕਾਨਫਰੰਸ ਜਿਹੜੀ ਕੀਤੀ ਆ ਜਿਹਦੇ ਵਿੱਚ ਕਿਹਾ ਸੀ ਅਸੀਂ ਪੰਜਾਬੀ ਪਾਰਟੀ ਬਣਾਈ ਆ, ਇਹ ਆਪਣੇ ਆਪ ਦੇ ਵਿੱਚ ਇੱਕ ਮਿਹਣਾ ਸੀ ਆਪਣੇ ਇਤਿਹਾਸ ਬਾਰੇ ਵੀ ਪੰਥਕ ਪਾਰਟੀ ਹੋਣਾ ਕੀ ਪੰਜਾਬ ਦੇ ਹਿੱਤਾਂ ਦੀ ਨੁਮਾਇੰਦਗੀ ਨਹੀਂ ਕਰਦਾ? ਜਦੋਂ ਜੇ ਤੁਹਾਡੀ ਪੰਥਕ ਸੋਚ ਆ ਉਹ ਹਿੰਦੂਆਂ ਪ੍ਰਤੀ ਵੀ, ਉਹ ਦਲਿਤਾਂ ਪ੍ਰਤੀ ਵੀ, ਉਹ ਔਰਤਾਂ ਪ੍ਰਤੀ ਵੀ, ਜੇ ਬਾਬੇ ਨਾਨਕ ਦੇ ਫਲਸਫੇ ਅਨੁਸਾਰ ਆ ਤੁਸੀਂ ਸੋਚ ਉਹ ਅਪਣਾਓ। ਅਸਲ ਦੇ ਵਿੱਚ ਉੱਥੋਂ ਵੱਡੀ ਡੇਵੀਏਸ਼ਨ ਇਹਨਾਂ ਨੇ ਸ਼ੁਰੂ ਕੀਤੀ ਪੰਜਾਬ ਅਤੇ ਸਿੱਖਾਂ ਦੇ ਹਿੱਤਾਂ ਨੂੰ ਬੇਦਾਵਾ ਦੇਣ ਦੀ, ਪਾਰਟੀ ਦਾ ਸਟਰਕਚਰ ਬਦਲਣ ਦੀ। ਤੁਸੀਂ ਇਹ ਦੇਖੋ ਜੀ, ਅਚਾਨਕ ਤਾਂ ਇਹ ਹੋਇਆ ਨਹੀਂ। ਵੱਡੇ ਬਾਦਲ ਸਾਹਿਬ ਦੀ ਜਿਹੜੀ ਇਹ ਸਕੀਮ ਸੀ ਵੀ ਇੱਕ ਨਵੀਂ ਪੀੜ੍ਹੀ ਨੂੰ ਲਿਆਉਣਾ, ਉਹਨਾਂ ਨੇ ਆਪਦੇ ਬੇਟੇ ਤੋਂ ਸ਼ੁਰੂ ਕੀਤਾ, ਉਸ ਜਾਲ ਦੇ ਵਿੱਚ ਸਾਰਿਆਂ ਨੂੰ ਫਸਾਇਆ। ਉਹਦੇ ਵਿੱਚ ਚਾਹੇ ਮਲੂਕਾ, ਚਾਹੇ ਢੀਂਡਸਾ ਸਾਹਿਬ ਨੇ, ਚਾਹੇ ਬ੍ਰਹਮਪੁਰਾ ਸਾਹਿਬ ਨੇ, ਈਵਨ ਟੌੜਾ ਸਾਹਿਬ ਵੀ ਹਰਮੇਲ ਨੂੰ ਜਦੋਂ ਉਹਨੂੰ ਲਿਆਉਂਦਾ ਨਾ ਜੀ, ਉਹਨਾਂ ਨੇ ਇੱਕ ਆਪਣੀ ਸਕੀਮ ਬਣਾਈ ਸੀ। ਜਦੋਂ ਤੁਸੀਂ ਇੱਕ ਵੱਡੀ ਪਾਰਟੀ 'ਤੇ ਵੱਡੇ ਪਰਿਵਾਰ ਨੇ ਕਬਜ਼ਾ ਕਰ ਲਿਆ, ਹੇਠਾਂ ਤੋਂ ਛੋਟੇ ਪਰਿਵਾਰ ਆ ਜਿਹੜੇ ਉਹਨਾਂ ਨੂੰ ਦੇਤਾ, ਜੇ ਇਹਨੂੰ ਸੌਖੇ ਸ਼ਬਦਾਂ 'ਚ ਕਹਿਣਾ ਹੋਵੇ ਵੀ ਪੰਜਾਬ ਦੇ ਹੀ ਸੂਬੇਦਾਰੀ ਬਾਦਲ ਕਿਆਂ ਕੋਲ, ਹੇਠਾਂ ਨਾਇਬ ਸੂਬੇਦਾਰ ਇਹਨਾਂ ਨੇ ਕਾਇਮ ਕਰ ਲਏ, ਇਹਨਾਂ ਦਾ ਅੱਜ ਤੱਕ ਕਿਤੇ ਸਿਧਾਂਤਕ ਮਤਭੇਦ ਨਹੀਂ ਸਾਹਮਣੇ ਆਇਆ, ਕੋਈ ਰੌਲਾ ਨੀਤੀਆਂ ਦਾ ਨਹੀਂ ਸਾਹਮਣੇ ਆਇਆ। ਇਹ ਸਾਰੇ ਇਕੱਠੇ ਹੁੰਦੇ ਸੀ ਜਦੋਂ ਵੀ ਕੋਈ ਅਕਾਲੀ ਦਲ ਦੇ ਵਿੱਚ ਡੈਮੋਕ੍ਰੇਸੀ ਲਈ ਜਾਂ ਸਿਧਾਂਤਾਂ ਦੀ ਆਵਾਜ਼ ਉਠਾਉਂਦਾ ਸੀ। ਟੌੜਾ ਸਾਹਿਬ ਨੂੰ ਰਗੜਨ ਖਾਤਰ, ਰਵਿੰਦਰ ਨੂੰ, ਹੋਰ ਕਿੰਨੇ ਨੇ, ਈਵਨ ਬਡਾਲਾ ਸਾਹਿਬ ਨੂੰ, ਇਹ ਸਾਰੀਆਂ ਫੌਜਾਂ ਉਦੋਂ ਇਕੱਠੀਆਂ ਹੁੰਦੀਆਂ ਸੀ। ਹੁਣ ਸਮੱਸਿਆ ਕੀ ਆਈ ਆ? ਕੋਈ ਇਹਨਾਂ ਦਾ ਰੌਲਾ ਨਹੀਂ, 370 ਧਾਰਾ ਬਾਰੇ ਰੌਲਾ ਨਹੀਂ, ਪੰਜਾਬ ਦੇ ਹੱਕਾਂ ਨੂੰ ਬੇਦਾਵਾ ਦੇਤਾ ਉਹਦੇ ਬਾਰੇ ਰੌਲਾ ਨਹੀਂ, ਪੰਜਾਬ 'ਚ ਜੋ ਜ਼ੁਲਮ ਹੋਇਆ, ਹਜ਼ਾਰਾਂ ਮੁੰਡੇ ਫੜ ਫੜ ਕੇ ਮਾਰਤੇ, ਬੁੱਚੜ ਪੁਲਿਸ ਅਫਸਰ ਸੀ ਉਹਨੂੰ ਥਾਪੀਆਂ ਦੇ ਰੱਖਿਆ, ਕਿਸੇ ਨੇ ਆਵਾਜ਼ ਨਹੀਂ ਕੱਢੀ। ਬਾਦਲ ਸਾਹਿਬ ਵਿਧਾਨ ਸਭਾ 'ਚ ਮੁੱਕਰੇ, ਬੀਤੇ ਤਾਂ ਪਾਓ ਮਿੱਟੀ, ਅਸੀਂ ਕੀ ਲੈਣਾ ਜੀ? ਜਾਂਚ ਦੀ ਸਰਕਾਰ ਬਣੀ ਇਸ ਗੱਲ 'ਤੇ ਸੀ ਵੀ ਜਿਹੜਾ ਪੰਜਾਬ 'ਚ ਖੂਨ ਡੁੱਲਿਆ ਉਹਦੀ ਅਸੀਂ ਜਾਂਚ ਕਰਾਵਾਂਗੇ ਉੱਚਤਮ ਆਧਾਰ ਉੱਚ ਪੱਧਰੀ ਕਮਿਸ਼ਨ। ਠੀਕ ਹੈ, ਤੁਸੀਂ ਇੱਕ ਗੱਲ ਅਗਲੀ ਗੱਲ ਤੁਸੀਂ ਕਹਿ ਰਹੇ ਵੀ ਸਿਧਾਂਤਕ ਲੜਾਈ ਨਹੀਂ ਹੈਗੀ। ਹਾਂ ਮੈਂ ਇਹ ਕਹਿੰਦਾ ਲੜਾਈ ਹੈ ਕਿਸ ਚੀਜ਼ ਦੀ? ਲੜਾਈ ਇਹ ਆ ਵੀ ਹੁਣ ਜਦੋਂ ਸੁਖਬੀਰ ਅਤੇ ਮਜੀਠੀਏ ਦੀ ਜੋੜੀ ਆਈ ਆ, ਇਹਨਾਂ ਨੇ ਜਿਹੜੀਆਂ ਨਾਇਬ ਸੂਬੇਦਾਰੀਆਂ ਸੀ ਉਹ ਖੁਣਾਤੀਆਂ। ਇਹਨਾਂ ਨੇ ਢੀਂਡਸੇ ਨੂੰ ਕਿਹਾ ਵੀ ਆਪਦੇ ਹਲਕੇ ਤੱਕ ਸੀਮਤ ਰਹੋ, ਬ੍ਰਹਮਪੁਰੇ ਨੂੰ ਕਿਹਾ ਆਪਦੇ ਹਲਕੇ ਤੱਕ ਸੀਮਤ ਰਹੇ, ਜਿਹੜੇ ਨਾਇਬ ਸੂਬੇਦਾਰੀਆਂ ਸੀ ਉਹ ਖੁਣਾਤੀਆਂ। ਉਹ ਖੁਣਾਉਣ ਕਰਕੇ ਸੱਤਾ ਦੇ ਉੱਤੇ ਉਹਨਾਂ ਨੇ ਰਿਸ਼ਤੇਦਾਰਾਂ ਦਾ ਕਬਜ਼ਾ ਹੋ ਗਿਆ, ਇਹਨਾਂ ਦੀ ਸੱਦ ਪੁੱਛ ਘੱਟ ਗਈ, ਐਂ ਨੇ ਵੀ ਇਹਨਾਂ ਨੂੰ ਕੋਈ ਅਹੁਦਾ ਨਹੀਂ ਦਿੱਤਾ। ਇਹ ਗੱਲਾਂ ਨੇ ਜਿਹੜੀਆਂ ਵੀ ਕਾਂਗਰਸ ਦੀ ਬੀ ਟੀਮ ਆ ਜਾਂ ਮਲਾਈਆਂ ਦਾ ਵੇਲਾ ਖਤਮ ਹੋ ਗਿਆ, ਅਕਾਲੀ ਦਲ ਦੀ ਸ਼ਾਖ ਪਹਿਲੀ ਬਹੁਤ ਡਿੱਗੀ ਹੋਈ ਆ ਲੋਕਾਂ ਦੇ ਵਿੱਚ। ਇਸ ਕਰਕੇ ਇਸ ਮੌਕੇ ਇਹ ਜਿਹੜੀ ਬਗਾਵਤ ਇਹ ਲੋਕਾਂ ਨੇ ਕੀਤੀ ਆ, ਹੁਣ ਵੀ ਇਹ ਕੋਈ ਸਿਧਾਂਤਕ ਬਖਰੇਵਾਂ ਨਹੀਂ ਸਾਹਮਣੇ ਲੈ ਕੇ ਆ ਰਹੇ। ਢੀਂਡਸਾ ਸਾਹਿਬ ਤਾਂ ਸਿੱਧੀ ਕਹਿ ਰਹੇ ਨੇ ਅਸੀਂ ਅਕਾਲੀ ਦਲ ਨੂੰ ਮੁੱਦਿਆਂ 'ਤੇ ਫੋਕਸ ਕਰਨਾ, ਸਿਧਾਂਤਾਂ 'ਤੇ ਫੋਕਸ ਕਰਨਾ, ਅਕਾਲੀ ਦਲ ਨੂੰ ਮਜ਼ਬੂਤ ਕਰਨਾ। ਉੱਧਰੋਂ ਚੰਦੂ ਮਾਜਰਾ ਸਾਹਿਬ ਹੁੰਗਾਰਾ ਦੇ ਰਹੇ ਨੇ, ਢੀਂਡਸਾ ਸਾਹਿਬ ਘਰ ਦੀ ਉਹ ਗੱਲ ਆ, ਅਸੀਂ ਉਹਨਾਂ ਨੂੰ ਮਨਾ ਲਾਂਗੇ, ਵੱਡੇਵਾਲ ਸਾਹਿਬ ਦੀ ਗੱਲ ਆ ਰਹੀ ਆ। ਸੋ ਇਸ ਕਰਕੇ ਤੁਸੀਂ ਇਹ ਦੇਖੋ, ਕਿਤੇ ਤਾਂ ਇਹ ਪਤਾ ਲੱਗੇ ਨਾ ਵੀ ਢੀਂਡਸਾ ਸਾਹਿਬ ਨੇ ਕੋਈ ਭਾਜਪਾ ਨਾਲ ਗੱਠਜੋੜ ਆ, ਜਿਹੜਾ ਟਰੈਕਟਰ ਮਗਰ ਟਰਾਲੀ ਵਾਲਾ ਨਾ,
ਉਹਦੇ ਬਾਰੇ ਤਾਂ ਹੁਣ ਵੀ ਇਹਨਾਂ ਦਾ ਰੌਲਾ ਨਹੀਂ, ਇਹਨਾਂ ਦੇ ਤਾਂ ਕੋਈ ਰੌਲੇ ਹੈ ਹੀ ਨਹੀਂ ਵੀ ਪੰਜਾਬ ਦੇ ਹੱਕਾਂ ਖਾਤਰ ਨਹੀਂ ਲੜੇ, ਅਸੀਂ ਹਿੱਤਾਂ ਖਾਤਰ ਨਹੀਂ ਲੜੇ, ਆਹ ਨਹੀਂ ਲੜੇ। ਸੋ ਇਸ ਕਰਕੇ ਨਾਇਬ ਸੂਬੇ ਦੀਆਂ ਰੌਲਾ ਸੱਤਾ ਦੇ ਵੰਡ ਵਡਾਰੇ ਦਾ ਰੌਲਾ, ਇਹ ਸਿਧਾਂਤਾਂ ਦਾ ਕੋਈ ਰੌਲਾ ਹੈ ਨਹੀਂ। ਸਿਧਾਂਤ ਬਰਾੜ ਸਾਹਿਬ, ਸਿਧਾਂਤਾਂ ਦਾ ਕੋਈ ਰੌਲਾ ਨਹੀਂ ਹੈਗਾ, ਤੁਸੀਂ ਆਪਦਾ ਕੋਈ ਪ੍ਰੋਗਰਾਮ ਤਾਂ ਰੱਖੋ ਨਾ, ਤੁਸੀਂ ਆਪਦਾ ਪ੍ਰੋਗਰਾਮ ਤਾਂ ਦੱਸੋ ਵੀ ਰੌਲਾ ਹੈ ਕਿਸ ਚੀਜ਼ ਦਾ। ਬੜਾ ਕਲੀਅਰ ਕੱਟ ਪ੍ਰੋਗਰਾਮ ਦੱਸਿਆ ਢੀਂਸਾ ਸਾਹਿਬ ਨੇ 14 ਦਸੰਬਰ ਨੂੰ ਜਦੋਂ ਉੱਥੇ ਗਏ ਨੇ ਉਦੋਂ ਵੀ ਇਹੀ ਦੱਸਿਆ ਵੀ ਸਾਡੇ ਪ੍ਰੋਗਰਾਮ ਹੀ ਇਹ ਹੈ ਵੀ ਪਹਿਲੀ ਗੱਲ ਤਾਂ ਜਦੋਂ ਅਕਾਲ ਤਖ਼ਤ ਦੀ ਜੋ ਮਰਿਆਦਾ ਹੈ ਜਿੰਨੀ ਉਹ ਡਾਊਨ ਹੋਈ ਅਕਾਲ ਤਖ਼ਤ ਜਥੇਦਾਰ ਦੀ, ਉਹਨੂੰ ਬਹਾਲ ਕਰਨਾ। ਦੂਸਰਾ SGPC 'ਤੇ ਨਿਰੋਲ ਧਾਰਮਿਕ ਸੰਸਥਾ ਬਣਾਉਣੀ ਹੈ, ਨਾ ਕਿ ਪੋਲੀਟੀਕਲ ਸੰਸਥਾ ਰੱਖਣੀ ਆ। ਉਹ ਹੁਣ ਅੱਜ ਉਹ ਸਿਆਸੀਕਰਨ ਉਹਦਾ ਜ਼ਿਆਦਾ ਹੋਇਆ ਹੋਇਆ, ਜਿੰਨੇ ਪੋਲੀਟੀਕਲ ਬੰਦੇ ਨੇ ਬਿਗ ਬਿਗਜ਼ ਨੇ ਉਹ ਸਾਰੇ ਉਹਦੇ ਅਹੁਦੇਦਾਰ ਰਹੇ ਨੇ ਜਾਂ ਹੈਗੇ ਜਾਂ ਪਹਿਲਾਂ ਰਹੇ ਨੇ। ਔਰ ਉਦੋਂ ਬਾਅਦ ਉਹਨਾਂ ਦਾ ਇਹੀ ਹੈ ਨਿਸ਼ਾਨਾ ਵੀ ਧਾਰਮਿਕ ਜਿਹੜਾ ਬੰਦਾ SGP ਇਲੈਕਸ਼ਨ ਲੜੂਗਾ ਕੋਈ ਹੋਰ ਪੋਲੀਟੀਕਲ ਇਲੈਕਸ਼ਨ। ਚਲੋ ਫਿਰ ਕੁਝ ਚੀਜ਼ਾਂ ਤਾਂ ਦੱਸਣੀਆਂ ਪੈਣਗੀਆਂ ਜਨਤਾ ਦੇ ਅੱਗੇ। ਦੂਸਰਾ ਇਹ ਤਾਂ ਪੋਲੀਟੀਕਲ ਬਿਆਨਬਾਜ਼ੀ ਹੈਗੀ ਆ। ਦੂਸਰਾ ਉਹ ਕਹਿੰਦੇ ਨੇ ਧਾਰਮਿਕ ਸੰਸਥਾ ਬਣਾਉਣੀ ਆ, ਤੁਸੀਂ ਪੋਲੀਟੀਕਲ ਬਿਆਨਬਾਜ਼ੀ ਕਰਦੇ ਰਹੋ। ਡੇਰਾ ਮੁਖੀ ਨੂੰ ਮਾਫੀ ਕਿਹਨੇ ਦਵਾਈ ਸੀ? ਨਹੀਂ ਨਹੀਂ ਉਹ ਤਾਂ ਜੀ ਹੁਣ ਬਾਦਲਾਂ ਨੇ ਫਿਰ ਕੁਝ ਚੀਜ਼ਾਂ ਦੱਸਣੀਆਂ ਪੈਣਗੀਆਂ ਤੁਹਾਨੂੰ। ਫੈਸਲਾ ਸੀ ਜੀ, ਬਾਦਲਾਂ ਦਾ ਫੈਸਲਾ ਸੀ। ਉਸ ਫੈਸਲੇ ਵਿੱਚ ਕੌਣ ਕੌਣ ਸ਼ਾਮਲ ਸੀ? ਨਹੀਂ ਨਹੀਂ ਕੋਈ ਸ਼ਾਮਲ ਨਹੀਂ ਸੀ, ਇਹ ਤਾਂ ਜਦੋਂ ਉਹ ਹਾਲਾਤ ਇਸ ਕਿਸਮ ਦੇ ਸੀ ਵੀ ਉਹ ਨਹੀਂ ਬੋਲ ਸਕੇ ਉਦੋਂ, ਬਸ ਉਦੋਂ ਸਿਧਾਂਤਕ ਲੜਾਈ ਨਹੀਂ ਸੀ? ਨਹੀਂ ਨਹੀਂ ਗੱਲ ਲੜਾਈ ਸਿਧਾਂਤਕ ਸੀਗੀ, ਅੰਦਰ ਇਤਰਾਜ਼ ਕਰਿਆ ਉਹਨਾਂ ਨੇ, ਅੰਦਰ ਇਤਰਾਜ਼ ਕਰ ਨਹੀਂ ਮੈਨੂੰ ਸੁਣੀ ਗਈ ਉਹਨਾਂ ਦੀ ਗੱਲ। ਇਹ ਨਹੀਂ ਹੁੰਦਾ ਵੀ ਉਹ ਦਿਖਦਾ ਹੁੰਦਾ ਉਹੀ ਸੱਚ ਹੁੰਦਾ, ਅੰਦਰ ਕਈ ਵਾਰੀ ਸੱਚ ਨਹੀਂ ਹੁੰਦਾ ਜਿਹੜੀਆਂ ਚੀਜ਼ਾਂ ਹੁੰਦੀਆਂ। ਤੇ ਇਹ ਜਿਹੜਾ ਹੁਣ ਦਿਖਦਾ ਪਿਆ ਸੀ ਇਹਨੂੰ ਕਿਵੇਂ ਸੱਚ ਮੰਨ ਲਈਏ? ਹਾਂਜੀ ਲੋਕ ਤਾਂ ਇਹ ਗੱਲਾਂ ਕਰਦੇ ਪਏ BJP ਵੱਲ ਜਾ ਰਹੇ ਹੋ ਤੁਸੀਂ? ਨਹੀਂ ਨਹੀਂ ਕੋਈ ਗੱਲ ਨਹੀਂ ਹੈ ਜੀ, ਜਾਣਾ BJP ਵੱਲ ਨਹੀਂ, ਕੋਈ ਐਸੀ ਕੋਈ ਗੱਲ ਨਹੀਂ BJP ਵਾਲੀ ਗੱਲ। ਤੁਸੀਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਸੰਘ ਨੇ ਆ ਜਿਹੜਾ ਸ਼੍ਰੋਮਣੀ ਕਮੇਟੀ ਨੂੰ ਖਰਾਬ ਕੀਤਾ, ਪਹਿਲਾਂ ਤੁਸੀਂ ਇਹ ਸਾਰੇ ਲੋਕ ਗੱਲ ਕਹਿੰਦੇ ਹੁੰਦੇ ਸੀਗੇ, ਅੱਜ ਤਾਂ ਨਹੀਂ ਸਥਿਤੀ ਲੱਗਦੀ? ਕੋਈ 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 ਐਸੀ ਗੱਲ ਨਹੀਂ, ਕੋਈ ਸੰਘ ਵਾਲੀ ਗੱਲ ਨਹੀਂ ਹੈ ਜੀ, ਇਹ ਤਾਂ ਸਿਰਫ ਨਹੀਂ ਸ਼੍ਰੋਮਣੀ ਕਮੇਟੀ ਨੂੰ ਸੰਘ ਨੇ ਤਾਂ ਨਹੀਂ ਖਰਾਬ ਕੀਤਾ? ਨਹੀਂ ਜੀ ਨਹੀਂ, ਸੰਘ ਦਾ ਕੋਈ ਰੌਲਾ ਨਹੀਂ ਇਹਦੇ 'ਚ, ਕੋਈ BJP ਦਾ ਰੌਲਾ ਨਹੀਂ, ਇਹ ਤਾਂ ਸਿਰਫ ਵਿਦਨ ਪਾਰਟੀ ਹੀ ਜੋ ਪਾਰਟੀ ਦਾ SGPC 'ਤੇ ਕਬਜ਼ਾ, ਸ਼੍ਰੋਮਣੀ ਅਕਾਲੀ ਦਲ ਜੋ ਕਾਬਜ਼ਾ ਸ਼੍ਰੋਮਣੀ ਅਕਾਲੀ ਦਲ 'ਤੇ ਉਹਨਾਂ ਦਾ ਕਬਜ਼ਾ SGPC 'ਤੇ, ਉਹ ਆਪਦੇ ਮੁਤਾਬਕ ਚਲਾਉਂਦੇ ਨੇ। ਕੱਲ ਨੂੰ ਜੇ BJP ਤੁਹਾਡੇ ਤੋਂ ਸਪੋਰਟ ਮੰਗਦੀ ਤੁਸੀਂ ਜਾਓਗੇ BJP ਨਾਲ? ਪਤਾ ਨਹੀਂ, ਜੇ ਤੁਹਾਨੂੰ ਲੀਡਰਾਂ ਨੇ ਫੈਸਲਾ ਕਰਨਾ, ਜੇ ਤਾਂ ਸਮੇਂ ਦੀ ਗੱਲ ਹੈ, ਹੁਣ ਅੱਜ ਕੀ ਕਹਿ ਸਕਦੇ ਇਹਦੇ ਬਾਰੇ? ਵੈਸੇ ਸਵਾਲ ਹੀ ਗਲਤ ਹੈ, ਮੈਂ ਜਿਹੜੇ ਪੁੱਛਦਾ ਪਿਆ। ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਬਗਾਵਤ ਦੇ ਬਦਲਾਂ ਦੇ ਵਿੱਚ ਬਾਦਲ ਕਿਉਂ ਘਿਰਿਆ, ਸਵਾਲ ਇਹ ਹੈਗਾ, ਪਰ ਸਵਾਲ ਇਹ ਵੀ ਹੈਗਾ ਸਾਰੇ ਪਰਿਵਾਰਾਂ ਦੀ ਲੜਾਈ ਹੈ ਕਿ ਇਹ ਪਰਿਵਾਰ ਜਿਹੜੇ ਮਰਜ਼ੀ ਗਿਣ ਲਓ ਤੁਸੀਂ, ਬਰਨਾਲਾ ਪਰਿਵਾਰ, ਢੀਂਡਸਾ ਪਰਿਵਾਰ, ਬਾਦਲ ਪਰਿਵਾਰ, ਬ੍ਰਹਮਪੁਰਾ ਪਰਿਵਾਰ, ਸੇਖਵਾਂ ਪਰਿਵਾਰ, ਤਲਵੰਡੀ ਪਰਿਵਾਰ, ਸਾਰੇ ਪਰਿਵਾਰਾਂ ਦਾ ਮਸਲਾ ਹੈਗਾ, ਕੋਈ ਪੰਥਕ ਏਜੰਡਿਆਂ ਦਾ ਮਸਲਾ ਹੈਗਾ? ਜੇ ਹੈਗਾ ਤਾਂ ਪ੍ਰੋਗਰਾਮ ਸਾਹਮਣੇ ਰੱਖਣਾ ਪਵੇਗਾ। ਅਸੀਂ ਇਸੇ ਕਰਕੇ ਚਰਚਾ ਕਰ ਰਹੇ ਹਾਂ ਅਕਾਲੀ ਦਲ ਵਿੱਚ ਪਰਿਵਾਰ ਵਾਰ ਕਿਉਂ, ਬ੍ਰੇਕ ਤੋਂ ਬਾਅਦ ਵਾਪਸ ਆ ਰਹੇ ਹਾਂ। ਸਵਾਲ ਇੱਕੋ ਪੁੱਛਣਾ, 100 ਸਾਲ ਨੂੰ ਟੁੱਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਵੰਡੀਆਂ ਵਧਣ ਦੀ ਵੱਡੀ ਵਜ੍ਹਾ ਕੀ ਹੈ? ਕਰ ਰਿਹਾ ਸੀ ਪੀਰ ਮੁਹੰਮਦ, ਤੁਸੀਂ ਵੀ ਇਹ ਸਿਆਸਤ ਨੂੰ ਬਹੁਤ ਪੁਰਾਣਾ ਦੇਖਦੇ ਪਏ ਹੋ ਪੀਰ ਮੁਹੰਮਦ ਸਾਹਿਬ, ਇੱਕ ਸਵਾਲ ਇਹ ਗੂੰਜ ਰਿਹਾ ਹੈਗਾ ਕਿੰਨੇ ਹੋਰ ਅਕਾਲੀ ਦਲ ਬਣਨਗੇ? ਦੇਖੋ ਅਕਾਲੀ ਦਲ ਹਮੇਸ਼ਾ ਇੱਕ ਹੀ ਰਿਹਾ, ਇੱਕ ਹੀ ਰਹਿਣਾ। ਅਕਾਲੀ ਦਲ ਦੇ ਅੰਦਰ ਹਮੇਸ਼ਾ ਜਦੋਂ ਜਦੋਂ ਵਿਅਕਤੀ ਵਿਸ਼ੇਸ਼ ਦੀ ਕੋਈ ਗੱਲ ਹੋਈ ਹੈ ਤਾਂ ਉਦੋਂ ਇਸ ਤਰ੍ਹਾਂ ਦੀ ਬਗਾਵਤ ਹੁੰਦੀ ਰਹੀ ਹੈ, ਪਹਿਲਾਂ ਵੀ ਹੁੰਦੀ ਰਹੀ ਹੈ। ਜਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਬਣੇ ਸੀ, ਪਹਿਲਾਂ ਸੰਤ ਲੌਂਗੋਵਾਲ ਸੀ ਪ੍ਰਧਾਨ, ਫਿਰ ਉਹਨਾਂ ਨੂੰ ਬਣਾਇਆ ਗਿਆ, ਤਾਂ ਉਸ ਵੇਲੇ ਵੀ ਇਸ ਤਰ੍ਹਾਂ ਦੀ ਬਗਾਵਤ ਉੱਠੀ ਸੀ। ਫਿਰ ਸਰਦਾਰ ਸਿਮਰਨਜੀਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ, ਉਸ ਵਕਤ ਵੀ ਇਹ ਗੱਲ ਉੱਠੀ ਸੀ। ਅਤੇ ਜਦੋਂ ਦੇਖੋ ਇੱਕ ਸਮਾਂ ਹੈ ਕਿ ਇਹ ਪੁਰਾਣੇ ਸਾਥੀ ਨੇ, ਆਹ ਦੇਖੋ ਹੁਣ ਜਿਨ੍ਹਾਂ ਦੇ ਤੁਸੀਂ ਗੱਲ ਕਰ ਰਹੇ ਹੋ, ਚਾਹੇ ਬੀਬੀ ਹਰਸਿਮਰਤ ਕੌਰ ਬਾਦਲ, ਚਾਹੇ ਸਰਦਾਰ ਸੁਖਬੀਰ ਸਿੰਘ ਬਾਦਲ, ਜਾਂ ਆਪਣੇ ਬੁਲਾਰਾ ਸਾਹਿਬ ਬੈਠੇ ਨੇ ਆਪਣੇ ਇਸ ਵਕਤ ਮੌਕੇ 'ਤੇ, ਇਹ ਸਾਰੇ ਉਸ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਹੀਂ ਸੀ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਢੀਂਡਸਾ ਸਾਹਿਬ, ਬ੍ਰਹਮਪੁਰਾ ਸਾਹਿਬ, ਸੇਖਵਾਂ ਸਾਹਿਬ, ਉਹਨਾਂ ਦੇ ਪਿਤਾ ਜੀ ਜਥੇਦਾਰ ਉਜਾਗਰ ਸਿੰਘ ਸੇਖਵਾਂ, ਡਾਕਟਰ ਰਤਨ ਸਿੰਘ ਅਜਨਾਲਾ, ਹਾਂਜੀ ਇਹ ਸਾਰੇ ਜਿਹੜੇ ਆ ਜਥੇਦਾਰ ਟੌੜਾ, ਇਹ ਸਾਰੇ ਜਦੋਂ ਲੀਡਰ ਹੁੰਦੇ ਸਨ। ਲੇਕਿਨ ਹੁਣ ਅੱਜ ਕੋਈ ਉੱਠ ਕੇ ਉਹਨਾਂ ਨੂੰ ਇਹ ਮਤ ਦੇਵੇ ਕਿ ਇਹ ਅਕਾਲੀ ਦਲ ਦੀ ਬੀ ਟੀਮ ਨੇ ਜਾਂ ਇਹ ਅਕਾਲੀ ਦਲ ਵਾਸਤੇ ਇਸ ਤਰ੍ਹਾਂ ਕਰ ਰਹੇ ਆ, ਕਿਉਂਕਿ ਉਹਨਾਂ ਇਹ ਗੱਲ ਕਹਿਣੀ ਕਹਿਣੀ ਹੈ। ਲੇਕਿਨ ਅਸਲੀਅਤ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤਬਦੀਲੀ ਦਾ ਯੁੱਗ ਚੱਲ ਰਿਹਾ, ਜਿਹਨੂੰ ਪ੍ਰਵਾਨ ਕਰ ਲੈਣਾ ਚਾਹੀਦਾ ਬਾਦਲ ਪਰਿਵਾਰ ਨੂੰ। ਇੱਕ ਸਮਾਂ ਸੀ ਠੀਕ ਹੈ ਪੀਰ ਮਸਾਬ ਜਿਹੜੀ ਗੱਲ ਤੁਸੀਂ ਕਰਾਈਆਂ ਹੈਗੀਆਂ ਉਹਦੇ ਵਿੱਚ ਬਹੁਤ ਤੱਥ ਵੀ ਹੈਗੇ, ਪਰ ਸਵਾਲ ਹੈਗਾ ਪੀਰ ਮਸਾਬ, ਜੇ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਬਾਦਲ ਪਰਿਵਾਰ ਪਾਸੇ ਹੁੰਦਾ, ਕੀ ਤੁਸੀਂ ਸਾਰੇ ਵਾਪਸ ਸ਼੍ਰੋਮਣੀ ਅਕਾਲੀ ਦਲ ਵਿੱਚ ਆ ਜਾਓਗੇ? ਦੇਖੋ ਗੱਲ ਇਹ ਆ, ਇਹ ਫੈਸਲਾ ਕਰਨਾ ਨੇ ਜਿਨ੍ਹਾਂ ਨੇ ਬਗਾਵਤ ਕੀਤੀ ਹੈ, ਇਹ ਜਿਨ੍ਹਾਂ ਨੇ ਬਗਾਵਤ ਕੀਤੀ ਹੈ ਫੈਸਲਾ ਉਹਨਾਂ ਨੇ ਬੈਠ ਕੇ ਕਰਨਾ ਕਿ ਉਹਨਾਂ ਨੇ ਕੀ ਕਰ ਰਹੇ ਆ। ਲੇਕਿਨ ਜਿਹੜੇ ਸਿਧਾਂਤ ਗਿਣਾ ਰਹੇ ਆ, ਜਿਹੜੀ ਗੱਲ ਮੈਂ ਸ਼ੁਰੂ ਦੇ ਵਿੱਚ ਕਹੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੂਕ ਦਰਸ਼ਕ ਬਣ ਕੇ ਜਿਹੜੀਆਂ ਘਟਨਾਵਾਂ ਵਾਪਰੀਆਂ, ਚਾਹੇ 2007
उस दिन दे भी असी उस गल का विरोध किया उस तो बाद भी लगातार ये गल चलती रही पर मैं गल कहना चाहना गुरबाणी का फरमान है ऐसा काम मूले ना कीचे जे तंत पछोताइए कि सानू पछतावा करन दी जगह सानू रोशन दिमाग साढ़े गुरु साहब ने सानू एक सिद्धांत बख्शिया उसकी कसवट्टी ते जिन्नी देर तक असी पूरे नहीं उतरांगे उन्नी देर तक गली बाती कुछ नहीं होना अज जिहड़ी सिक्खी लाइन क्लीयर नहीं हैगी पीर मोहम्मद साहब तुहाड़ी लाइन क्लीयर नहीं हैगी ये गलो तुसी जड़े जड़ी जो शुरू में तुसी बोलियां सीगियां भी इन्हां परिवारां ने उन्हां मौकियां ते आवाज़ नहीं चुकी गी पर दूजे पास तुसी एक गल दसण नूं तैयार नहीं हैगी कि जे बादल परिवार तो श्रोमणी अकाली दल नूं प्रधानगी तो मुक्ति मिलती है तुसी वापस श्रोमणी अकाली दल विच खड़े होवोगे। देखो देखो मेरी गल सुनो अज गल की चल रही है कि सरदार सुखबीर सिंह बादल जिहड़े ने उन्हां दी प्रधानगी काल वेले एक एक ग जिहड़ा दोष पत्र जिवें हुण चार्जशीट की गल कर रहे ने कह रहे ने कि चार्जशीट जिहड़ी है वह जारी होवेगी दो हफ्तियां दे विच ढींडसा साहब कोलों मंगिया जाएगा। असल दे विच तां मैं कहांगा कि जिहड़े दानशवर लोग ने माली साहब वर्गे बैठे ने होर बहुत सारे ने इन्हां नूं एक चार्जशीट श्रोमणी अकाली दल के उपर जारी करनी चाहिए है कि की कुछ पंजाब दे नाल धोखा होया 1997 का जिहड़ा चोन मैनीफेस्टो चक्को उहदे विच बड़ा क्लीयर लिखा गया सी कि साडी सरकार बनेगी असीं ट्रुथ कमिशन बनावांगे एक जिहड़ी सच्चाई की है पंजाब दे विच मिलीटेंसी क्यों आई उहदे लई जिम्मेवार कौन ने और वह क्यों उस दे विच इन्ना वड्डा कहान होया वह बाद दे विच बादल साहब मुकर गए कहिंदे जी उह तां समें दी गल सी जी उदो गल सी हुण नहीं गल इस तरह के बहुत सारे मसले होर ने हुण अज ताज़ा की चल रहा एक टीवी चैनल की गल चल रही है कि हुकमनामा साहब जिहड़े आ उस दे उत्ते भी हक जिहड़े आ उन्होंने अपने जताने शुरू करते कि कोई होर टीवी चैनल वो चला नहीं सकता। सो इस तरह के कई मसले ने जिहड़े बादल परिवार दे नाल सीधे रूप जुड़ते हैं उन्होंने बारे स्पष्ट करना पवेगा। तुसीं तां लाइन क्लीयर कर सकते हो कि बादल परिवार की मुक्ति तो बाद वापस श्रोमणी अकाली दल विच खड़े होंगे? नहीं जी नहीं देखो साडी लड़ाई ढींसा साहब होने जो दस्या यह है भी इन डेमोक्रेसी का मतलब यह है भी प्रोपर तरीके डेलीगेट बन जिम्मे पहला बनते होंगे सर्कल तो जाके उत्ते जिले डेलीगेट नहीं बादल परिवार हट गया तो फिर इन डेमोक्रेसी आजगी कि नहीं आऊगी? कोर कमेटी की मीटिंग ढींडसा साहब ब्रह्मपुरा साहब डॉक्टर रतन सिंह जनाला तीन मैंबर खड़े होकर कहते हैं कि जी बादल परिवार या सुखबीर सिंह बादल नूं प्रधानगी तो हट जाना चाहिए। उस कोर कमेटी के 24 मैंबर ने तीन एक पासे ने 20 मैंबर एक पासे ने सो इंटरनल डेमोक्रेसी की है असी स्वागत करते हैं कि इन्होंने अपने विचार रखे पर बाकी जिहड़े 20 बंदे उस दे विच बैठे उन्होंने भी तो अपने विचार है। सो इंटरनल डेमोक्रेसी अज ये कहान कर रहे हैं इंटरनल डेमोक्रेसी का। नंबर दो तुसी किसे भी इन्हां दे लीडर साहबान दे बयान चक लो इन्हां दा कोई प्रोग्राम नहीं इन्हां दा कुछ नहीं इन्हां दा एक निकाती स्टेटमेंट है कि जी बादल परिवार लांबे हो जाए बिल्कुल गलत गल है इन्हां दा हर तुसी चाहे परमिंदर सिंह ढींडसा जी ने भी जो कहा कि जी इस टाइम सुखबीर बादल जी उन्हूं चला रहे ने पर मैं उन्हां दा फिर स्वागत करदा जिथे उन्होंने कहा कि सुखबीर बादल विकास पुरश है उन्होंने कहा कि डिवेलपमेंट ओरिएंटेड परसन आ। सो किते ना किते जदों बंदा किसी के खिलाफ भी बोलता पर ना जाने ना जाने चो सच भी बोल बैठता। सो इस सारी जिहड़ी लड़ाई है इस टाइम मैनू इस गल दी ये नहीं समझ आ रही कि इंटरनल डेमोक्रेसी जदों बरनाला साहब नाल ढींडसा साहब लड़े सो उदों इंटरनल डेमोक्रेसी की कदे गल नहीं की। सो किते ना किते आके जदों अज आप ये तो जिद होगी इंटरनल डेमोक्रेसी नहीं कि मेरी गल सुनो जे मेरी नहीं मनोगे तो मैं बाहर चलिया। क्लेश तुहानू कोई लगता कोई इहो जिहा बंदा हैगा जिहड़ा इन्हां सारिआं नूं फुट पाउण लई मजबूर करदा पिआ चाहे वह ब्रह्मपुरा फैमिली होवे चाहे वह मनजीत सिंह जीकर ही होन चाहे परमजीत सिंह सरना हरी होन चाहे कोई संघ होवे चाहे कोई बीजेपी होवे तुहानू इन्हां ते किसे कोई डाउट है कोई तुहाडी पार्टी नूं तोड़न की कोशिश कर रहे हैं? केपी जी सब तो वड्डी दुख की गल यह हैगी है कि जदों जिद्दन अकाली दल के प्रधान साहब की चोण हुंदी है एक पासे चोण हो रही है दूजे पासे अकाली दल टकसाली पैरल स्टेज लाउंदा और उस स्टेज के उत्ते कौन खड़े हैं सरदार परमजीत सिंह सरना। सो इत्थों साफ जाहिर है कि काम कौन करा रहा है कांग्रेस तोड़ रही है तुहाडी पार्टी जां बीजेपी तोड़ रही है? सरदार परमजीत सिंह सरना अमरिंदर सिंह जी दे एडवाइजर ने रिलीजियस एडवाइजर ओ कैबिनेट रैक दे तोड़ रही है पार्टी तोड़ी है बीजेपी तोड़ रही है फिर असी कह रहे हैं कांग्रेस दी बी टीम कांग्रेस तोड़ रही है असी कह रहे हैं कांग्रेस दी बी टीम है। माली साहब सवाल यह है कि कांग्रेस इन्हां दी पार्टी तोड़ रही है? नहीं नहीं वो तो हुण तुसी जो मर्जी कही जाओ कहिंदे आ पैसा खोटा अपना दूजे नूं की दोष जे विरोधी पार्टी नूं तुसी विरलां दित्तियां होईयां ने हत्थों तां ही पाऊ ना जी जितों तक अंदरूनी जमहूरीयत की ना जी अंदरूनी जमहूरीयत कोर कमेटी की घट गिणती बहुगिणती नहीं मेरे याद आ पहला जदों
टौड़ा साहब नाल मैं काम करता हुंदा सी उदों जिला जथेदार की एक शक्ति सी एक ताकत सी जिहड़ी वर्किंग कमेटी सी 21 मैंबरां दी बनदी सी जां 31 दी बनदी सी हुण की आ तुसीं सारा जथेबंदक ढांचे तोड़ता। इंटरनल डेमोक्रेसी का मतलब आ पार्टिसिपेशन ऑफ ऑफ द पीपल लोगों की जथेबंदक ढांचे च आगू चुनने शमूलीयत। जदों सारी नोमीनेशन होण लग जांदी आ ढांचे तबाह करोगे ढांचे का मतलब की है जी। हुण 500 मैंबरी वर्किंग कमेटी आ जी, 700 मैंबरी जनरल कौंसल आ जी, एक पहला जिहड़ी वर्किंग कमेटी वह भी पता नहीं किन्नी मैंबरी आ, फिर कोर कमेटी बना ली। तुसीं अपने हिसाब दे नाल कौन इन्हां नूं चुणदा जी, ਕਿੱਥੋਂ ਚੁਣੇ ਜਾਂਦੇ ਨੇ, ਨੋਮੀਨੇਸ਼ਨ ਹੀ ਹੁੰਦੀਆਂ ਨੇ ਨਾ ਜੀ, ਇਲੈਕਸ਼ਨ ਕਿੱਥੇ ਹੁੰਦੀਆਂ ਨੇ? ਨਹੀਂ ਇੱਕ ਮਾਲੀ ਮਾਲੀ ਸਾਹਿਬ, ਇਹ ਨੋਮੀਨੇਸ਼ਨ ਕਿਹੜੇ ਸਾਲਾਂ ਤੋਂ ਹੋਣ ਲੱਗੀਆਂ? ਨੋਮੀਨੇਸ਼ਨਾਂ ਕਾਫੀ ਚਿਰ ਤੋਂ ਹੋ ਰਹੀਆਂ ਨੇ, 97 ਤੋਂ 97 ਤੋਂ। ਪਰਮਿੰਦਰ ਸਿੰਘ ਢੀਂਡਸਾ ਵੀ ਨੋਮੀਨੇਸ਼ਨ ਵਜੋਂ ਵਿਧਾਇਕ ਦਾ ਸਾਰੀ ਨੋਮੀਨੇਸ਼ਨ ਸੀ ਜੀ ਜਿਹੜੇ ਹੁਣ ਤੱਕ ਰਹੇ ਨੇ। ਕੇਪੀ ਜੀ ਮੇਰੇ ਇੱਕ ਜਵਾਬ ਦੇ, ਕਿਹਨੇ ਚੁਣਿਆ ਨਹੀਂ ਉਹ ਦੱਸੇ ਵੀ ਕੋਰ ਕਮੇਟੀ ਨੂੰ ਕਿਹਨੇ ਚੁਣਿਆ? ਢੀਂਡਸਾ ਸਾਹਿਬ ਨੂੰ ਕਿਹਨੇ ਚੁਣਿਆ ਸੀਗਾ ਜੋ ਵਿਧਾਇਕ ਦਲ ਦੇ ਨੇ? ਸਭ ਤੋਂ ਸੀਨੀਅਰ ਐਮਐਲਏ ਸੀ ਬਾਦਲ ਸਾਹਿਬ ਤੋਂ ਬਾਅਦ, ਸਭ ਤੋਂ ਸੀਨੀਅਰ ਐਮਐਲਏ ਢੀਂਡਸਾ ਸਾਹਿਬ ਪਰਮਿੰਦਰ ਸਿੰਘ ਸੀ, ਤਾਂ ਉਹਨਾਂ ਪ੍ਰਧਾਨ ਚੁਣਿਆ, ਉਹਨਾਂ ਲੀਡਰ ਚੁਣਿਆ। ਹਾਂ ਕਲੇ ਸਰ, ਮੈਂ ਫਿਰ ਕੇਪੀ ਜੀ ਇਹਨਾਂ ਦੀ ਗੱਲਾਂ ਤੋਂ ਆਪ ਹੀ ਸਪਸ਼ਟ ਹੋ ਗਏ। ਇਹ ਤੋਂ ਬਾਅਦ ਇੰਟਰਨਲ ਡੈਮੋਕ੍ਰੇਸੀ ਪਾਰਟੀ 'ਚ ਕੀ ਹੋ ਸਕਦੀ ਹੈ ਕਿ ਇਹ ਖੁਦ ਮੰਨਦੇ ਨੇ ਕਿ ਢੀਂਡਸਾ ਸਾਹਿਬ ਸਭ ਤੋਂ ਸੀਨੀਅਰ ਐਮਐਲਏ ਸੀ ਅਤੇ ਉਹਨਾਂ ਨੂੰ ਲੈਜਿਸਲੇਟਿਵ ਪਾਰਟੀ ਦਾ ਲੀਡਰ ਚੁਣਿਆ ਗਿਆ, ਫਿਰ ਉਰੇ ਕਿੱਥੇ ਇਹ ਗੱਲ ਰਹਿ ਗਈ ਕਿ ਉਰੇ ਮਨਮਾਨੀ ਦੀ ਕੋਈ ਗੱਲ ਚੱਲ ਰਹੀ ਹੈ? ਦੂਜੇ ਪਾਸੇ ਮੈਂ ਫਿਰ ਇਹ ਗੱਲ ਕਲੀਅਰ ਕਰਦੇ ਹਾਂ ਕਿ ਜਿਹੜੀ ਡੈਲੀਗੇਟਸ ਦੀ ਗੱਲ ਕਰਦੇ ਹਾਂ, ਸੇਮ ਪ੍ਰੋਸੀਜਰ ਢੀਂਡਸਾ ਸਾਹਿਬ ਨੇ ਖੁਦ ਫਾਲੋ ਕੀਤਾ। ਜਿਹੜਾ ਇਸ ਵਾਰ ਵੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਚੋਣ ਹੋਈ ਹੈ, ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿੰਨੇ ਡੈਲੀਗੇਟ ਬਣੇ ਨੇ, ਜਿੰਨੇ ਡੈਲੀਗੇਟਾਂ ਦੀ ਚੋਣ ਹੋਈ ਹੈ ਔਰ ਜਿਸ ਤਰੀਕੇ ਦੇ ਨਾਲ ਭਰਤੀ ਹੋਈ ਹੈ, ਸਾਰੀ ਪਰਮਿੰਦਰ ਸਿੰਘ ਜੀ ਢੀਂਡਸਾ ਦੇ ਨਿਗਰਾਨੀ ਹੇਠ ਹੋਈ ਹੈ, ਉਦੋਂ ਉਹਨਾਂ ਨੇ ਕਿਉਂ ਨਹੀਂ ਉੱਥੇ ਸਵਾਲੀਆ ਨਿਸ਼ਾਨ ਖੜਾ ਕੀਤਾ ਕਿ ਜੀ ਇਹ ਗਲਤ ਹੋ ਰਿਹਾ? ਸੋ ਮੇਰੇ ਇੱਕ ਮਿੰਟ ਗੱਲ ਪੂਰੀ ਹੋ ਲੈਣ ਦਿਓ ਜੀ। ਮੇਰਾ ਫਿਰ ਦੁਬਾਰਾ ਉਹੀ ਉਸੇ ਗੱਲ 'ਤੇ ਮੈਂ ਆ ਜਾਂਦਾ ਕਿ ਜਦੋਂ ਅਸੀਂ ਵਿੱਚ ਹੈ, ਜਦੋਂ ਅਹੁਦਿਆਂ ਦੀ ਪ੍ਰਾਪਤੀ ਹੋ ਰਹੀ ਹੈ, ਜਦੋਂ ਮੰਤਰੀ ਬਣ ਰਿਹਾ, ਉਦੋਂ ਅਕਾਲੀ ਦਲ ਦਾ ਸਾਰਾ ਪ੍ਰੋਸੀਜਰ ਠੀਕ ਹੈ, ਉਦੋਂ ਡੈਲੀਗੇਟ ਵੀ ਸਹੀ ਆ, ਉਦੋਂ ਪ੍ਰਧਾਨ ਸਾਹਿਬ ਦੇ ਵੀ ਕੋਈ ਕੁਐਸਚਨ ਮਾਰਕ ਨਹੀਂ। ਅਗਰ ਇੱਕ ਇਲੈਕਸ਼ਨ 2017 ਦੀ ਇੱਕ ਇਲੈਕਸ਼ਨ ਦੇ ਵਿੱਚ ਪਾਰਟੀ ਦਾ ਥੋੜ੍ਹਾ ਖਰਾਬ ਹੋ ਜਾਂਦਾ, ਪਾਰਟੀ ਦਾ ਗ੍ਰਾਫ ਨੀਚੇ ਆ ਜਾਂਦਾ, 15 ਐਮਐਲਏ 'ਤੇ ਆ ਜਾਂਦੀ ਹੈ, ਤਾਂ ਤੁਸੀਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਲੀਡਰਸ਼ਿਪ 'ਤੇ ਸਵਾਲ ਖੜੇ ਕਰਤੇ। ਮੈਂ ਸਿੱਧਾ ਸਵਾਲ ਉਰੇ ਬਰਾੜ ਸਾਹਿਬ, ਮੇਰੇ ਪੀਰ ਮੁਹੰਮਦ ਸਾਹਿਬ ਉਰੇ ਦੋ ਜਣੇ ਬੈਠੇ ਨੇ, ਮੈਂ ਢੀਂਡਸਾ ਸਾਹਿਬ, ਮੈਂ ਬਹੁਤ ਸਤਿਕਾਰਯੋਗ ਨੇ, ਢੀਂਡਸਾ ਸਾਹਿਬ ਦਾ ਇੱਕ ਬਹੁਤ ਲੰਬਾ ਕਰੀਅਰ ਹੈ, ਇੱਦਾਂ ਹੀ ਟਕਸਾਲੀ ਦੇ ਵਿੱਚ ਸੇਖਵਾਂ ਸਾਹਿਬ ਨੇ, ਇਹ ਵੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਚੋਣਾਂ ਹਾਰੇ ਨੇ। ਢੀਂਡਸਾ ਸਾਹਿਬ 2004 ਤੋਂ ਬਿਨਾਂ ਕਦੇ ਐਮ ਪੀ ਨਹੀਂ ਜਿੱਤੇ, ਰਾਜ ਸਭਾ ਜਾਂਦੇ ਰਹੇ, ਉਦੋਂ ਕਿਉਂ ਨਹੀਂ ਕਿਸੇ ਸੰਗਰੂਰ ਦੇ ਹੋਰ ਲੀਡਰ ਨੂੰ ਮੌਕਾ ਦਿੱਤਾ ਗਿਆ ਕਿ ਜੀ ਮੈਨੂੰ ਤਾਂ ਲੋਕਾਂ ਨੇ ਨਕਾਰਤਾ, ਹੁਣ ਕਿਸੇ ਹੋਰ ਨੂੰ ਲੈ ਜਾਓ? ਸੇਖਵਾਂ ਸਾਹਿਬ ਅਕਾਲੀ ਦਲ ਨੇ ਕਿਉਂ ਨਹੀਂ ਸੋਚਿਆ? ਅਕਾਲੀ ਦਲ ਨੇ ਕਿਉਂ ਨਹੀਂ ਸੋਚਿਆ? ਤੁਸੀਂ ਫਿਰ ਢੀਂਡਸਾ ਪਰਿਵਾਰ ਨੂੰ ਕਿਉਂ ਢਾਉਂਦੇ ਰਹੇ? ਅਕਾਲੀ ਦਲ ਨੇ, ਤੁਸੀਂ ਆ ਕੇ ਗੱਲਾਂ ਕਹਿ ਰਹੇ ਹੋ, ਮੈਂ ਕੇਪੀ ਜੀ ਉਰੇ ਦਾਅਵੇ ਨਾਲ ਕਹਿਣਾ, ਅਕਾਲੀ ਦਲ ਨੇ ਫਿਰ ਵੀ ਢੀਂਡਸਾ ਸਾਹਿਬ ਦੀ ਕਦਰ ਕੀਤੀ ਔਰ ਢੀਂਡਸਾ ਸਾਹਿਬ ਨੇ ਜੋ ਪਾਰਟੀ ਨਾਲ ਇਹਦਾ ਮਤਲਬ ਢੀਂਡਸਾ ਪਰਿਵਾਰ ਨੂੰ ਅੱਗੇ ਲਿਆ ਕੇ ਬਾਕੀਆਂ ਦਾ ਕਾਣ ਕੀਤਾ, ਫਿਰ ਦਾ ਮਤਲਬ ਢੀਂਡਸਾ ਸਾਹਿਬ ਜੇ ਢੀਂਡਸਾ ਪਰਿਵਾਰ ਜਿੱਤਣ ਦੇ ਕਾਬਲ ਨਹੀਂ ਹੈਗਾ ਸੀ, ਹਾਰਿਆ ਹੋਇਆ ਸੀ, ਤੁਸੀਂ ਫਿਰ ਵੀ ਉਹਨਾਂ ਨੂੰ ਲੀਡਰ ਬਣਾ ਕੇ ਭੇਜ ਰਹੇ ਹੋ? ਠੀਕ ਹੈ, ਫਿਰ ਵੀ ਉਹਨਾਂ ਨੂੰ ਐਮਪੀ ਬਣਾ ਕਹਿਣਾ ਕਿ ਠੀਕ ਹੈ ਪਾਰਟੀ ਤੋਂ ਗਲਤੀ ਹੋਈ, ਅਗਰ 97 ਦੇ ਵਿੱਚ ਸੇਖਵਾਂ ਸਾਹਿਬ 97 ਤੋਂ ਬਾਅਦ, ਮੈਂ ਇੱਕ ਮੇਰੀ ਗੱਲ ਸਬਮਿਟ ਕਰਦਾ, 97 ਤੋਂ ਬਾਅਦ ਸੇਖਵਾਂ ਸਾਹਿਬ ਆਪਣੀ ਜ਼ਿੰਦਗੀ ਦੀ ਕੋਈ ਚੋਣ ਨਹੀਂ ਜਿੱਤੇ ਸਿਵਾਏ 2009 ਦੇ ਵਿੱਚ ਇੱਕ ਬਾਈ ਇਲੈਕਸ਼ਨ ਜਿੱਤੇ, ਔਰ ਉਹ ਸੇਖਵਾਂ ਸਾਹਿਬ ਅੱਜ ਸਭ ਤੋਂ ਵੱਧ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਪ੍ਰਧਾਨਗੀ 'ਤੇ ਸਵਾਲ ਚੁੱਕਦੇ ਹਾਂ। ਸੋ ਕਿਤੇ ਨਾ ਕਿਤੇ ਹਾਰ ਜਿੱਤ ਡੈਮੋਕ੍ਰੇਸੀ ਦਾ ਇਹੀ ਇੱਕ ਰੂਪ ਹੈ। ਸੋ ਅੱਜ ਇੱਕ ਇਲੈਕਸ਼ਨ ਹਾਰ ਗਿਆ ਤਾਂ ਸੁਖਬੀਰ ਸਿੰਘ ਬਾਦਲ ਦੀ, ਚਲੋ ਇਹਨਾਂ ਨੇ ਇੱਕ ਗੱਲ, ਇਹਨਾਂ ਨੂੰ ਆਪਣੇ ਅੰਦਰ ਵੀ ਦੇਖਣਾ। ਇੱਕ ਮਿੰਟ ਬਰਾੜ ਸਾਹਿਬ, ਇਹਨਾਂ ਨੇ ਗੱਲ ਕਹੀ ਹੈ ਤੁਸੀਂ ਕਲੇਅਰ ਸਾਹਿਬ ਕਿ ਸੇਖਵਾਂ ਸਾਹਿਬ ਕੋਈ ਚੋਣ ਨਹੀਂ ਜਿੱਤੇ ਸੀਗੇ, ਬ੍ਰਹਮਪੁਰਾ ਸਾਹਿਬ ਬਾਰੇ ਤੁਸੀਂ ਬੋਲਿਆ ਹੈਗਾ? ਨਹੀਂ, ਮੈਂ ਬ੍ਰਹਮਪੁਰਾ ਸਾਹਿਬ ਦੇ ਬਾਰੇ ਮੈਂ ਇਹ ਚੋਣਾਂ ਵਾਲੀ ਗੱਲ ਮੈਂ ਢੀਂਡਸਾ ਸਾਹਿਬ ਦੇ ਕੰਟੈਕਸਟ 'ਚ ਕਹੀ ਹੈ। ਅੱਛਾ, 2004 'ਚ ਸਿਰਫ ਇੱਕ ਜਿੱਤੇ, ਚਲੋ ਜਿਹੜੀ ਸੇਖਵਾਂ ਸਾਹਿਬ ਤਾਂ 97 ਇੱਕ ਜਿੱਤੇ, ਉਹ ਤੋਂ ਬਾਅਦ ਜਿੱਤੇ ਹੀ ਨਹੀਂ ਕੋਈ ਇਲੈਕਸ਼ਨ। ਜਿੱਤੇ ਜਿਹੜੀ ਸੀਨੀਅਰਟੀ ਆ ਉਹਨੂੰ ਅਕਾਲੀ ਦਲ ਤਰਜੀਹ ਦਿੰਦਾ। ਜਦੋਂ ਹਰ ਸਿੰਘ ਕੋ ਬਾਦਲ ਅਤੇ ਰਣਜੀਤ ਸਿੰਘ ਬ੍ਰਹਮਪੁਰਾ ਦੇ ਵਿਚਾਲੇ ਮੰਤਰੀ ਬਣਾਉਣ ਦੀ ਦੌੜ ਸੀ, ਉਦੋਂ ਹਰ ਸਿੰਘ ਕੋ ਬਾਦਲ ਕਿਉਂ ਅੱਗੇ ਸੀ? ਇਸ ਦਾ ਸਵਾਲ ਦਾ ਜਵਾਬ ਮੈਂ ਇਹ ਵੀ ਦੇ ਦਿਆਂ, ਇਹ ਗੱਲ ਮੈਂ ਪਹਿਲਾਂ ਇੱਕ ਦਿਨ ਸੇਖਵਾਂ ਸਾਹਿਬ ਅਤੇ ਮੈਂ ਟੀਵੀ ਚੈਨਲ 'ਤੇ ਇਕੱਠੇ ਸੇਮ ਸਵਾਲ ਸੇਖਵਾਂ ਸਾਹਿਬ ਨੇ ਪੁੱਛਿਆ, ਔਰ 97 ਦੇ ਵਿੱਚ ਸੇਖਵਾਂ ਸਾਹਿਬ ਪਹਿਲੀ ਵਾਰ ਪਾਰਟੀ ਦੇ ਐਮਐਲਏ ਬਣੇ, ਉਦੋਂ ਉਹ ਵੀ ਕੈਬਨਿਟ ਵਜ਼ੀਰ ਬਣੇ। ਸੋ ਇਹ ਗੱਲਾਂ ਪਾਰਟੀ ਨੇ ਦੇਖਣਾ ਕਿ ਕੌਣ ਬੈਟਰ ਰੀਪ੍ਰਜੈਂਟ ਕਰ ਸਕਦਾ, ਪਾਰਟੀ ਨੇ ਆਪਣਾ ਪੱਖ ਦੇਖਣਾ ਉੱਥੇ ਕਿਹੜਾ ਬੈਟਰ ਰੀਪ੍ਰਜੈਂਟ ਕਰ ਸਕਦਾ, ਉਸ ਸਿਨੈਰੀਓ ਦੇ ਵਿੱਚ ਕਿਹੜਾ ਬੈਸਟ ਬੰਦਾ। ਸੋ ਇਹ ਪਾਰਟੀਆਂ ਦੇ ਇੰਟਰਨਲ ਮੈਟਰ ਨੇ। ਅਗਰ ਸੇਖਵਾਂ ਸਾਹਿਬ ਨੂੰ ਪਹਿਲੀ ਵਾਰ ਐਮਐਲਏ ਜਿੱਤੇ ਤੋਂ 97 ਦੇ ਵਿੱਚ ਕੈਬਨਿਟ ਵਜ਼ੀਰ ਬਣਾਇਆ ਜਾ ਸਕਦਾ, ਤਾਂ ਬੀਬੀ ਹਰਸਿਮਰਤ ਕੌਰ ਬਾਦਲ ਦੂਜੀ ਵਾਰ ਜਿੱਤੇ, ਉਹ ਅੱਜ ਦੂਜੀ ਵਾਰ ਵਜ਼ੀਰ ਬਣ ਗਏ ਉੱਥੇ, ਦੂਜੀ ਵਾਰ ਜਿੱਤੇ ਤੋਂ ਉਹ ਤੀਜੀ ਵਾਰ ਜਿੱਤੇ ਤੋਂ ਵਜ਼ੀਰ ਬਣੇ ਨੇ। ਸੋ ਇਹ ਗੱਲ ਅਗਰ ਅੱਜ ਆਪਾਂ ਕਹਿ ਦਈਏ, ਸੋ ਇਹ ਲੀਡਰਾਂ ਦੇ ਨਾਲ ਵੀ ਇਹੀ ਕੁਛ ਹੁੰਦਾ ਰਿਹਾ। ਢੀਂਡਸਾ ਸਾਹਿਬ 97 ਦੇ ਵਿੱਚ ਇੱਕ ਇਲੈਕਸ਼ਨ ਹਾਰਦੇ ਨੇ, ਉਹ ਤੋਂ ਬਾਅਦ
PSCB ਦੇ ਚੇਅਰਮੈਨ ਬਣਦੇ ਕੈਬਨਿਟ ਰੈਂਕ ਮਿਲਦਾ ਸੋ ਕਿਤੇ ਨਾ ਕਿਤੇ ਪਾਰਟੀ ਨੇ ਜਿਹੜਾ ਇਨਸਾਨ ਜਿੱਥੇ ਵੀ ਉਹਨੂੰ ਫਿੱਟ ਲੱਗਦਾ ਉਹਨੂੰ ਫਿੱਟ ਕਰਨਾ ਪਰ ਅੱਜ ਆਪਾਂ ਸਵਾਲੀਆ ਨਿਸ਼ਾਨ ਖੜਾ ਕਰੀਏ ਕਿ ਜੀ ਉਹਨੂੰ ਕਿਉਂ ਮਿਲ ਗਿਆ ਮੈਨੂੰ ਨਹੀਂ ਮਿਲਿਆ ਸੋ ਇਹ ਮਾੜੀ ਗੱਲ ਠੀਕ ਹੈ ਮੈਂ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ ਢੀਂਡਸਾ ਬਾਦਲ ਪਰਿਵਾਰ ਦੇ ਵਿਚਾਲੇ ਇਹ ਸਵਾਲ ਹੈ ਜਿਹੜੇ ਖੜੇ ਹੋਏ ਆ ਪਰ ਇਹਨਾਂ ਸਵਾਲਾਂ ਦੇ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਹੈ ਜਿਹੜੀ ਸਥਾਪਨਾ ਹੈਗੀ ਆ ਉਸ ਦੇ ਟੀਚਿਆਂ ਦੇ ਵਿਚਾਲੇ ਵੀ ਸਵਾਲ ਖੜੇ ਹੋ ਗਿਆ ਕਿ ਸ਼੍ਰੋਮਣੀ ਅਕਾਲੀ ਦਲ ਕਿਉਂ ਬਣਿਆ ਅਤੇ ਉਸ ਦੇ ਟੀਚੇ ਕਿਹੜੇ ਸੀਗੇ ਜੇ ਬਾਕੀ ਪਾਰਟੀਆਂ ਵਾਂਗੂ ਹੀ ਚੱਲਣਾ ਸੀ ਤਾਂ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਦੂਜੇ ਨੰਬਰ ਦਾ ਇਹ ਜਿਹੜਾ ਸਿਆਸੀ ਦਲ ਹੈਗਾ ਉਹ ਇਸ ਵਕਤ ਇਸ ਨਗਾਰ ਦੀ ਸਥਿਤੀ ਵਿੱਚ ਕਿਉਂ ਖੜਾ ਹੋਇਆ ਇਹ ਸਵਾਲਾਂ 'ਤੇ ਵੀ ਚਿੰਤਨ ਹੋਣਾ ਚਾਹੀਦਾ ਇਸ ਕਰਕੇ ਅਸੀਂ ਇਹਨਾਂ 'ਤੇ ਵਿਰੋਧੀ ਬੁਲਾਰਿਆਂ ਨੂੰ ਨਹੀਂ ਸੱਦਿਆ ਵਿਰੋਧੀ ਪਾਰਟੀਆਂ ਨੂੰ ਨਹੀਂ ਸੱਦਿਆ ਇਹਨਾਂ ਦੇ ਵਿੱਚੋਂ ਹੀ ਜਿਹੜੀਆਂ ਧਿਰਾਂ ਉੱਠੀਆਂ ਨੇ ਉਹਨਾਂ ਨੂੰ ਸੱਦਿਆ ਬ੍ਰੇਕ ਤੋਂ ਵਾਪਸ ਆ ਰਹੇ ਸਵਾਲੀ ਕੋਈ ਪੁੱਛਦੇ 100 ਸਾਲ ਨੂੰ ਟੁੱਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਵੰਡੀਆਂ ਵਧਣ ਦੀ ਵੱਡੀ ਵਜ੍ਹਾ ਕੀ ਹੈ ਮਾਲੀ ਸਾਹਿਬ ਮੈਂ ਇੱਕ ਸਵਾਲ ਦਾ ਜਵਾਬ ਮੈਨੂੰ ਫਟਾਫਟ ਦੇ ਦਿਓ ਤੁਸੀਂ ਢੀਂਡਸਾ ਸਾਹਿਬ ਕਹਿ ਰਹੇ ਪਰਮਿੰਦਰ ਢੀਂਡਸਾ ਜੀ ਵੀ ਅਸੀਂ ਜਿਹਨੂੰ ਅਕਾਲੀ ਹਾਂ ਸਾਡੀ ਭਾਵਨਾ ਅਕਾਲੀ ਹੈ ਅਤੇ ਉਹ ਭਾਵਨਾ ਸਾਡੇ ਅੰਦਰ ਮਰਦੇ ਦਮ ਤੱਕ ਰਹੇਗੀ ਇਸ ਤੋਂ ਇਹ ਸਮਝਿਆ ਜਾਵੇ ਕਿ ਢੀਂਡਸਾ ਸਾਹਿਬ ਕਿਸੇ ਹੋਰ ਪਾਰਟੀ ਵਿੱਚ ਨਹੀਂ ਜਾਣਗੇ ਅਕਾਲੀ ਹੀ ਰਹਿਣਗੇ ਜਾਂ ਨਹੀਂ ਸਮਝਿਆ ਜਾਵੇ ਨਹੀਂ ਦੇਖੋ ਮੈਨੂੰ ਇਹ ਲੱਗਦਾ ਮੇਰੀ ਅਸੈਸਮੈਂਟ ਆ ਵੀ ਇਹ ਅਸਲ 'ਚ ਦੋਹੇ ਪਾਰਟੀਆਂ ਓਵਰਹਾਲ ਹੋਣਗੀਆਂ ਅਕਾਲੀ ਦਲ ਇਹਨੇ ਵੀ ਓਵਰਹਾਲ ਹੋਣਾ ਮੁੜਕੜ ਕੇ ਇਹਨਾਂ ਨੇ ਇਕੱਠੀ ਹੋਣਾ ਇਕੱਠੇ ਹੋਣਾ ਹਾਂ ਅਲਟੀਮੇਟਲੀ ਇਕੱਠੇ ਹੋਣਾ ਉਹ ਚਾਹੇ ਅਕਾਲ ਤਖ਼ਤ ਦੇ ਜਥੇਦਾਰ ਨੇ ਜੋ ਆਪਦਾ ਪੈਂਤੜਾ ਬੰਨ ਰਹੇ ਨੇ ਸਾਰੇ ਪਾਸਿਓਂ ਕਿਉਂਕਿ ਇਸ ਹਾਲਤ 'ਚ ਅਕਾਲੀ ਦਲ ਨੂੰ ਸਰਵਾਈਵ ਕਰਨਾ ਮੁਸ਼ਕਲ ਆ ਜਿਹਨੂੰ ਆਪਾਂ ਕਹਿ ਦਈਏ ਨਾ ਵੀ ਸਾਰੀ ਹਫੇ ਪਏ ਨੇ ਇਸ ਕਰਕੇ ਇਹ ਸਾਰੀ ਲੜਾਈ ਦੇ ਵਿੱਚੋਂ ਅਲਟੀਮੇਟਲੀ ਇਹਨਾਂ ਨੇ ਇਕੱਠੇ ਹੋਣਾ ਚਲੋ ਸਾਰੇ ਇਕੱਠੇ ਹੁੰਦਿਆਂ ਵਿੱਚੋਂ ਕਦੀ ਧਰੀ ਬਾਹਰ ਰਹਿ ਜਾਂਦੀ ਆ ਜਿਵੇਂ ਸਰਨਾ ਨਹੀਂ ਆਊ ਜਾਂ ਹੋਰ ਨਹੀਂ ਆਉਣਾ ਹੋਣਾ ਇਹਨਾਂ ਨੇ ਇਕੱਠੀ ਆ ਅੱਛਾ ਇਹਨਾਂ ਨੇ ਇਕੱਠੇ ਹੋਣਾ ਚਲੋ ਮੈਂ ਵਾਪਸ ਆਊਂਗਾ ਤੁਹਾਡੇ ਕੋਲ ਲਾਸਟ ਮਿੰਟ ਲਊਂਗਾ ਹਾਂਜੀ ਬਰਾੜ ਸਾਹਿਬ ਕੀ ਕਹਿਣਾ ਚਾਹ ਰਹੇ ਹਾਂਜੀ ਮੈਂ ਇਹਨਾਂ ਨੇ ਕੁਐਸਚਨ ਕੀਤਾ ਸੀ ਵੀ ਢੀਂਡਸਾ ਸਾਹਿਬ 2004 ਤੋਂ ਬਾਅਦ ਚੋਣ ਨਹੀਂ ਜਿੱਤੇ ਕੋਈ ਮੈਂ ਦੱਸਣਾ ਚਾਹੁੰਦਾ ਭਾਈ ਸਾਹਿਬ ਨੂੰ ਕਿ 1972 ਤੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੋਵੇਂ ਪਰਿਵਾਰ ਚੋਣਾਂ ਲੜਦੇ ਆ ਰਹੇ ਨੇ 10 ਚੋਣਾਂ ਅਸੈਂਬਲੀ ਦਾ ਲੜੀਆਂ ਨੇ ਉਹਨਾਂ ਨੇ ਸਿਰਫ ਇੱਕ ਚੋਣ ਹਾਰੇ ਨੇ 97 ਵਾਲੀ ਦੋ ਚੋਣਾਂ ਪਾਰਲੀਮੈਂਟ ਦੀਆਂ ਹਾਰੇ ਨੇ ਉਹ ਕਿਉਂ ਹਾਰੇ ਨੇ ਕੋਈ ਵੱਖਰਾ ਵਿਸ਼ਾ ਉਹਦੇ 'ਤੇ ਵੀ ਬੜੇ ਕਾਰਨ ਨੇ ਬੜੇ ਕਿਉਂ ਕਿੰਤੂ ਅਕਾਲੀ ਦਲ ਨੇ ਬਾਤ ਬਹੁਤ ਗੱਲਾਂ ਦੇ ਕਰਨ ਵਾਲੀਆਂ ਨੇ ਖੁੱਲ੍ਹ ਕੇ ਕਿਉਂ ਨਹੀਂ ਬੋਲਦੇ ਪਏ ਤੁਸੀਂ ਅੱਧੀ ਅਧੂਰੀ ਗੱਲ ਕਿਉਂ ਕਰਦੇ ਪਏ ਤੁਸੀਂ ਦਰਸ਼ਕਾਂ ਸਾਹਮਣੇ ਬੈਠੇ ਹੋ ਅੱਜ ਵੀ ਨਹੀਂ ਦੱਸਦੇ ਪਏ ਤੁਸੀਂ ਨਹੀਂ ਨਹੀਂ ਖੁੱਲ੍ਹ ਕੇ ਕਲੀਅਰ ਹੀ ਆਈ ਇਹ ਗੱਲ ਤਾਂ ਹੁਣ ਤੱਕ ਹਮੇਸ਼ਾ ਹਰਾਉਂ 97 ਨਹੀਂ ਕਦੋਂ 2004 ਦੇ ਵਿੱਚ ਅਕਾਲੀ ਦਲ ਨੇ ਹਰਵਾਤਾ 97 ਦੀ ਇਲੈਕਸ਼ਨ ਤੋਂ ਹੀ ਚੱਲੀ ਆ ਗੱਲ 97 ਤੋਂ ਹੀ ਚੱਲੀ ਆ ਰਹੀ ਹੈ ਤੁਸੀਂ ਆਦ ਹੁਣ ਜਾ ਕੇ ਯਾਦ ਆ ਰਹੇ ਆ ਨਹੀਂ ਨਹੀਂ ਯਾਦ ਤਾਂ ਪਹਿਲਾਂ ਵੀ ਸੀਗਾ ਜੀ ਨਹੀਂ ਨਹੀਂ ਜੇ 97 ਦੀ ਗੱਲ ਤੁਸੀਂ ਆਪ ਕਹਿ ਰਹੇ ਹੋ ਇਹ ਵੀ ਯਾਦ ਤਾਂ ਪਹਿਲਾਂ ਵੀ ਸੀ ਕਈ ਪਾਰਟੀ ਦੇ ਨਾਲ ਚੱਲਣਾ ਪੈਂਦਾ ਜੀ ਸ਼ੁਰੂ ਹਮੇਸ਼ਾ ਚੱਲਣਾ ਪੈਂਦਾ ਜੇ ਕੋਈ ਮੌਕਾ ਆਉਂਦਾ ਉਹਦੀ ਕੋਈ ਗੱਲ ਹੁੰਦੀ ਆ ਨਾ ਕਿਉਂਕਿ ਅੰਦਰ ਪਤਾ ਸੀਗਾ ਵੀ ਖੋਰਾ ਲਾਇਆ ਜਾ ਰਿਹਾ ਵਿੱਚੇ ਵਿੱਚ ਸਾਰਾ ਕੁਝ ਗੱਲਾਂ ਹੁੰਦੀਆਂ ਸੀਗੀਆਂ ਪੀਰਮਤ ਸਾਹਿਬ ਦੇਖੋ ਸ਼੍ਰੋਮਣੀ ਅਕਾਲੀ ਦਲ ਦੇ ਜਿਹਦੇ ਬਾਰੇ ਦੂਜਿਆਂ ਨੂੰ ਬੀ ਟੀਮ ਦੀ ਗੱਲ ਕਰ ਰਹੇ ਆ ਕਿ ਇਹ ਜੀ ਉੱਥੇ ਸਰਨਾ ਨਜ਼ਰ ਆਏ ਉੱਥੇ ਉਹ ਆਏ ਆ ਆਏ ਤੁਸੀਂ ਇਹ ਦੇਖੋ ਜਿੱਦਣ ਚੋਣ ਹੋਈ ਹੈ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਅਤੇ ਉਹਨਾਂ ਦਾ ਨਾਂ ਕੌਣ ਪ੍ਰਪੋਜ਼ ਕਰ ਰਿਹਾ ਜਿਹੜਾ ਕਾਂਗਰਸ ਦੇ ਵਿੱਚ ਰਹਿ ਕੇ ਬਾਦਲ ਪਰਿਵਾਰ ਨੂੰ ਪੈਰ ਪੈਰ 'ਤੇ ਚੁਣੌਤੀ ਦਿੰਦਾ ਰਿਹਾ ਸਰਦਾਰ ਜਗਮੀਤ ਸਿੰਘ ਬਰਾੜ ਜਿਹਨੂੰ ਇਹ ਕਹਿੰਦੇ ਸੀ ਕਿ ਸਭ ਤੋਂ ਪਹਿਲਾਂ ਮੈਂ ਉਹੀ ਗੱਲ ਕਹਿਣਾ ਜਗਮੀਤ ਸਿੰਘ ਬਰਾੜ ਵੀ ਉੱਥੇ ਉਹਨਾਂ ਨੇ ਵੀ ਪ੍ਰਪੋਜ਼ ਕੀਤਾ ਮੇਰੀ ਗੱਲ ਸੁਣ ਲਓ ਔਰ ਉਹਨਾਂ ਨੇ ਆਪਣੇ ਵੱਲੋਂ ਸਰੋਪਾ ਵੀ ਦਿੱਤਾ ਔਰ ਉਹਨਾਂ ਨੇ ਦੱਸੋ ਕਿਹੜੇ ਉਹ ਡੈਲੀਗੇਟ ਰਾਹੀਂ ਉਹਨਾਂ ਨੂੰ ਇਹ ਉਪਾਧੀ ਦੇ ਦਿੱਤੀ ਗਈ ਮਤਲਬ ਇਹ ਆ ਕਾਂਗਰਸ ਦੇ ਜਗਮੀਤ ਸਿੰਘ ਬਰਾੜ ਦਾ ਪਿਛੋਕੜ ਕਿਹੜਾ ਰਿਹਾ ਹਾਂਜੀ ਜਗਮੀਤ ਸਿੰਘ ਬਰਾੜ ਦਾ ਪਿਛੋਕੜ ਇਕੱਲਾ ਕਾਂਗਰਸ ਹੀ ਤਾਂ ਨਹੀਂ ਰਿਹਾ ਨਹੀਂ ਮੈਂ ਕੀ ਗੱਲ ਕਹਿ ਰਿਹਾ ਮੇਰੀ ਮੈਂ ਕੀ ਕਹਿ ਰਿਹਾ ਭਾਵੇਂ ਪਿਛੋਕੜ ਉਹਨਾਂ ਦਾ ਉਹ ਅਕਾਲੀ ਸਨ ਉਹਨਾਂ ਨੂੰ ਕੱਢਿਆ ਗਿਆ ਮਜਬੂਰ ਕੀਤਾ ਗਿਆ ਕਿ ਉਹ ਕਾਂਗਰਸੀ ਬਣਾਏ ਗਏ ਔਰ ਤੁਸੀਂ ਇਹ ਦੇਖੋ ਜਦੋਂ ਕਾਂਗਰਸ ਤੋਂ ਉਹ ਫਿਰ ਇੱਧਰ ਆ ਗਏ ਫਿਰ ਅਕਾਲੀ ਹੋ ਗਏ ਹੁਣ ਅੱਜ ਇਹਨਾਂ ਦੇ ਬਹੁਤੇ ਬੁਲਾਰੇ ਜਿਹੜੇ ਆ ਉਹ ਤੁਸੀਂ ਦੇਖੋ ਕਾਂਗਰਸ ਛੱਡ ਕੇ ਅਤੇ ਇੱਧਰ ਅਕਾਲੀ ਦਲ ਦੇ ਬੁਲਾਰੇ ਬਣੇ ਹੋਏ ਨੇ ਮੈਂ ਗਿਣਾ ਸਕਦਾ ਨਾਮ ਗਿਣਾ ਸਕਦਾ ਪਰ ਤੁਸੀਂ ਇਹ ਦੇਖੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਦੇ ਵਿੱਚੋਂ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੇਨ ਮੈਜੋਰਟੀ ਹੈ ਉਹਨਾਂ ਦੇ ਵਿੱਚੋਂ ਕਦੀ ਇਹਨਾਂ ਨੂੰ ਕੋਈ ਬੁਲਾਰਾ ਨਹੀਂ ਮਿਲਿਆ ਤੁਸੀਂ ਇਹ ਦੇਖੋ ਚਾਹੇ ਦੀਪਾ ਜੀ ਹੋਣ ਚਾਹੇ ਗੁਰਵਿੰਦਰ ਬਾਲੀ ਹੋਣ ਜਿਹੜੇ ਇਹਨਾਂ ਦੇ 3-4 ਬੁਲਾਰੇ ਨੇ ਮੇਨ ਉਹ ਸਾਰੇ ਕਾਂਗਰਸ ਛੱਡ ਕੇ ਮਤਲਬ ਕਿ ਜਿਹੜਾ ਇਹਨਾਂ ਦੇ ਨਾਲ ਆ ਗਿਆ ਉਹ ਤਾਂ ਬਿਲਕੁਲ ਦੁੱਧ ਧੋਤਾ ਉਹ ਤਾਂ ਪੰਥਕ ਅਤੇ ਜਿਹੜਾ ਇਹਨਾਂ ਦੇ ਵਿੱਚੋਂ ਬਾਹਰ ਹੋ ਗਿਆ ਉਹ ਜੀ ਕਾਂਗਰਸ ਦਾ ਏਜੰਟ ਬਣ ਗਿਆ ਉਹ ਕਾਂਗਰਸ ਦੀ ਬੀ ਟੀਮ ਬਣ ਗਿਆ ਇਹ ਸਵਾਲ ਇਸ ਡਿਬੇਟ ਵਿੱਚ ਐਡਰੈਸ ਹੋਣ ਵਾਲੇ ਨਹੀਂ ਸਵਾਲ ਇਹ ਹੈਗਾ ਕਿਉਂ ਨਹੀਂ ਇਹ ਸਵਾਲ ਪੀਰਮਤ ਸਾਹਿਬ ਤੁਸੀਂ ਤਾਂ ਨਿੱਜੀ ਕਰਦੇ ਪਏ ਨਾ ਕਾਂਗਰਸ ਵੱਲੋਂ ਉਹ ਆ ਗਏ ਬੁਲਾਰੇ ਉਹ ਸਵਾਲ ਨਹੀਂ ਹੈਗਾ ਕੀ ਸਵਾਲ ਸਵਾਲ ਇਹ ਹੈਗਾ ਪੀਰਮਤ ਸਾਹਿਬ ਕਿ ਅਕਾਲੀ ਦਲ ਹੁਣ ਕਿਹੜੇ ਮੁੱਦਿਆਂ ਤੇ ਮੰਥਨ ਕਰੇ ਜਿਹੜਾ ਤੁਸੀਂ ਆਪਦਾ ਪ੍ਰੋਗਰਾਮ ਉਹਨਾਂ ਅੱਗੇ ਰੱਖਣਾ ਦੇਖੋ ਅਸੀਂ ਤਾਂ ਆਪ ਮੰਥਨ ਕਰ ਰਹੇ ਹਾਂ ਅਸੀਂ ਆਪ ਮੰਥਨ ਕਰ ਰਹੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਸਰਵਾਈਵ ਕਿਵੇਂ ਹੋਵੇ ਜਦੋਂ 100 ਸਾਲਾ ਜਿਹੜੀ ਵਰੇਗੰਢ ਮਨਾਵਾਂਗੇ
ਤਾਂ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸਵਰੂਪ ਜਿਹੜਾ ਹੈ ਉਹ ਉਹੀ 1920 ਵਾਲਾ ਹੋਵੇ ਜਿਹਦੇ ਵਿੱਚ ਉਹੀ ਅੰਮ੍ਰਿਤਧਾਰੀ ਸਿੱਖ ਨਜ਼ਰ ਆਉਣ, ਉਹੀ ਸਿੱਖੀ ਸਰੂਪ ਵਾਲੇ ਚਿਹਰੇ ਨਜ਼ਰ ਆਉਣ, ਉਹੀ ਜਿਹੜੀ ਇੱਕ ਸੋਚ, ਜਿਹੜੀ ਪੰਥਕ ਸੋਚ ਹੈ ਕਿ ਮੈਂ ਅਕਾਲ ਦਾ ਪੁਜਾਰੀ ਹਾਂ, ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਪੁਜਾਰੀ ਨਹੀਂ, ਔਰ ਉੱਥੇ ਪਰਿਵਾਰਵਾਦ ਦੀ ਗੱਲ ਨਾ ਹੋਵੇ, ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਜਿਹੜੇ ਜਿਹੜੇ ਪੁੱਤਰ ਉਦੋਂ ਵਿਧਾਇਕ ਬਣਾਏ ਗਏ ਸੀ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਅਹੁਦਾ ਨਹੀਂ ਦਿੱਤਾ। ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਵਿੱਚ ਨਾ ਰਵਿੰਦਰ ਬ੍ਰਹਮਪੁਰਾ ਕੋਲ ਕੋਈ ਅਹੁਦਾ, ਨਾ ਅਮਰਪਾਲ ਸਿੰਘ ਬੋਨੀ ਦੇ ਕੋਲ ਕੋਈ ਅਹੁਦਾ। ਇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੇਖੋ, ਹਰ ਇੱਕ ਨੇ ਆਪਣਾ ਗੱਲ ਆਪਣੇ ਆਪ ਨੂੰ ਜਸਟੀਫਾਈ ਕਰਨਾ, ਇਹਨਾਂ ਨੇ ਆਪਣੇ ਹਿਸਾਬ ਨਾਲ ਕਰਨਾ, ਲੇਕਿਨ ਜਿਹੜਾ ਸੱਚ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਖੋਰਾ ਲੱਗ ਚੁੱਕਾ, ਉਹ ਨਹੀਂ ਲੱਗਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਜ਼ਿੰਦਾ ਰਹਿਣਾ ਚਾਹੀਦਾ ਔਰ ਲਿਬਰੇਟ ਰਹਿਣਾ ਚਾਹੀਦਾ ਪੰਥਕ ਸੋਚ ਦੇ ਨਾਲ। ਠੀਕ ਹੈ, ਕਲੀਅਰ ਸਰ, ਆਖਰੀ ਸਵਾਲ ਦਾ ਜਵਾਬ ਦਿਓ ਤੁਸੀਂ। ਤੁਸੀਂ ਪੁੱਤਰ ਸੈੱਟ ਕਰਨੇ ਸੀਗੇ, ਉਸ ਸੈੱਟ ਦੇ ਵਿਚਾਲੇ ਸਭ ਕੁਝ ਅਪਸੈੱਟ ਹੋ ਗਿਆ। ਕੇਪੀ ਜੀ, ਮੈਂ ਫਿਰ ਦੁਬਾਰਾ ਇਹ ਗੱਲ ਕਹਿ ਦਿਆਂ ਕਿ ਪਾਰਟੀ ਨੇ ਹਮੇਸ਼ਾ ਉਸ ਇਨਸਾਨ ਨੂੰ ਉਸ ਜਗ੍ਹਾ 'ਤੇ ਭੇਜਣਾ ਜਿਹੜਾ ਕਿ ਉੱਥੇ ਸਾਰਿਆਂ ਤੋਂ ਵਧੀਆ ਕੰਮ ਕਰ ਸਕਦਾ। ਸੋ ਅੱਜ ਅਗਰ ਆਪਾਂ ਇਹ ਗੱਲਾਂ ਕਰੀਏ, ਜਿਵੇਂ ਹੁਣੀ ਪੀਰ ਮੁਹੰਮਦ ਸਾਹਿਬ ਨੇ ਕੁਛ ਨਾਮ ਗਣਾਏ ਨੇ, ਮੈਂ ਵੀ ਨਾਮ ਗਣਾਵਾਂ, ਚੰਗਾ ਨਹੀਂ ਲੱਗਦਾ। ਜੇ ਅੱਜ ਸਰਦਾਰ ਬੀਰ ਦਵਿੰਦਰ ਸਿੰਘ ਟਕਸਾਲੀ ਹੋ ਸਕਦੇ ਨੇ, ਫਿਰ ਕੌਣ, ਫਿਰ ਮੈਂ ਟਕਸਾਲੀ ਦੀ ਪਰਿਭਾਸ਼ਾ ਹੀ ਬਦਲ ਦੇਣੀ ਚਾਹੀਦੀ ਇਹਨਾਂ ਨੂੰ। ਸੋ ਇਹ ਗੱਲਾਂ ਕਰਨ ਦਾ ਅਗਰ ਸਰਨਾ ਭਰਾ ਟਕਸਾਲੀ ਨੇ, ਫਿਰ ਟਕਸਾਲੀ ਦੀ ਭਾਸ਼ਾ ਹੀ ਬਦਲ ਦਿਓ ਤੁਸੀਂ। ਸੋ ਕਿਤੇ ਨਾ ਕਿਤੇ ਆਪਾਂ ਸਵਾਲ, ਅੱਜ ਗੱਲ ਇਹ ਹੈਗੀ ਹੈ ਕਿ ਇਹਨਾਂ ਦਾ ਏਜੰਡਾ ਕੀ ਹੈ। ਸ਼੍ਰੋਮਣੀ ਅਕਾਲੀ ਦਲ ਸਿੰਪਲ ਕੀਤਾ, ਪੁੱਤਰ ਸੈੱਟ ਕਰਨੇ ਸੀ, ਸਭ ਕੁਝ ਅਪਸੈਟ ਹੋ ਗਿਆ। ਕੁਛ ਅਪਸੈਟ ਨਹੀਂ ਹੋਇਆ ਕੇਪੀ ਜੀ, ਮੈਂ ਅੱਜ ਵੀ ਉਹਦੇ ਦਾਅਵੇ ਨਾਲ ਕਹਿਣਾ, ਪਾਰਟੀਆਂ ਨੇ ਨਿਰੰਤਰ ਚੱਲਦੇ ਰਹਿਣਾ। ਸ਼੍ਰੋਮਣੀ ਅਕਾਲੀ ਦਲ ਇੱਕ ਮੁੱਖ ਧਾਰਾ ਹੈ, ਇਹਦੇ ਚੋਂ ਬਹੁਤ ਲੋਕ ਬਾਹਰ ਗਏ, ਅਲਟੀਮੇਟਲੀ ਅੰਦਰ ਹੀ ਆਉਣਾ ਪਿਆ। ਸ਼੍ਰੋਮਣੀ ਅਕਾਲੀ ਦਲ ਸਭ ਨੂੰ ਉਰੀ ਆਉਣਾ ਪੈਣਾ, ਉਰੀ ਆਉਣਾ ਪੈਣਾ ਇਹਨਾਂ ਦਾ। ਇਹ ਬਹੁਤ ਸ਼੍ਰੋਮਣੀ ਅਕਾਲੀ ਦਲ ਬਣ ਕੇ, ਅਕਾਲੀ ਦਲ ਮੰਥਨ ਕਰਨ ਨੂੰ ਤਿਆਰ ਨਹੀਂ ਹਜੇ ਵੀ। ਅਕਾਲੀ ਦਲ ਆਪਣੇ ਪ੍ਰੋਗਰਾਮ ਤੇ ਮੰਥਨ ਕਰੇਗਾ, ਅਕਾਲੀ ਦਲ ਲੋਕਾਂ ਦੀਆਂ ਪਾਲਿਸੀਆਂ ਤੇ ਮੰਥਨ ਕਰੇਗਾ। ਅਗਰ ਅਕਾਲੀ ਕੰਪਨੀ ਅਗਰ ਅਕਾਲੀ ਦਲ ਦੀ ਕੰਪਨੀ ਚ ਕੋਈ ਨਹੀਂ ਆਏਗਾ, ਅਕਾਲੀ ਦਲ ਦੇ ਵਿੱਚ ਸਾਰੇ ਆਉਣਗੇ, ਅਸੀਂ ਅਕਾਲੀ ਦਲ ਦੇ ਵਿੱਚ ਆਉਣਗੇ ਸਾਰੇ, ਲੇਕਿਨ ਕਿਸੇ ਲਿਮਿਟਡ ਕੰਪਨੀ ਚ ਨਹੀਂ ਆਏਗਾ। ਮੈਂ ਫੇਰ ਦੁਬਾਰਾ ਕਹਿ ਰਿਹਾ ਕਿ ਪੀਰ ਮੁਹੰਮਦ ਸਾਹਿਬ ਲਿਮਿਟਡ ਕੰਪਨੀ ਦੇ ਵਿੱਚ ਹਲੇ, ਜਾਂ ਤੁਸੀਂ ਜਿਹੜੀ ਇਹਨੂੰ ਲਿਮਿਟਡ ਕੰਪਨੀ ਦੱਸ ਰਹੇ ਹੋ, ਸ਼੍ਰੋਮਣੀ ਅਕਾਲੀ ਦਲ ਹੈਗਾ ਔਰ ਇਹ ਨਿਰੰਤਰ ਆਪਣਾ ਲੋਕਾਂ ਲਈ ਜੋ ਸੇਵਾਵਾਂ ਨੇ ਨਿਭਾਉਂਦਾ ਰਹੂਗਾ। ਲੋਕ ਪਾਰਟੀ ਦੇ ਨਾਲ ਜੁੜੇ ਹੁੰਦੇ, ਲੀਡਰ ਵਿਸ਼ੇਸ਼ ਕੋਈ ਵੱਡਾ ਨਹੀਂ ਹੁੰਦਾ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਚੁਣੇ ਹੋਏ ਪ੍ਰਧਾਨ ਨੇ ਔਰ ਡੈਲੀਗੇਟ ਦੇ ਚੁਣੇ ਹੋਏ ਨੇ। ਮੈਂ ਸਿਰਫ ਕੇਪੀ ਜੀ ਇੱਕ ਸਬਮਿਟ ਕਰਦੇ ਹਾਂ ਕਿ ਮੈਨੂੰ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਫਿਰ ਵੀ ਇੱਕ ਬਹੁਤ ਲੰਬੀ ਪ੍ਰਕਿਰਿਆ 'ਚ ਚੁਣ ਕੇ ਆਏ ਨੇ। ਅਕਾਲੀ ਦਲ ਟਕਸਾਲੀ ਦੇ ਪ੍ਰਧਾਨ ਨੂੰ ਕਿਸ ਪ੍ਰਕਿਰਿਆ ਦੇ ਰਾਹੀਂ ਇਹਨਾਂ ਨੇ ਚੁਣਿਆ ਜਾਂ ਚਾਹੀਦਾ। ਪੁੱਤਰ ਸੈੱਟ ਕਰਨੇ ਸੀ, ਉਹ ਸਾਰਿਆਂ ਦੇ ਪੁੱਤਰਾਂ ਦੀ ਗੱਲ ਹੈ ਤੇ ਸਭ ਕੁਝ ਮਾਮਲਾ ਅਪਸੈਟ ਹੋ ਗਿਆ, ਇਸੇ ਕਰਕੇ ਪਰਿਵਾਰਵਾਦ ਦਾ ਬਖੇੜਾ ਖੜਾ ਹੋਇਆ। ਵੱਡੇ ਵੱਡੇ ਲੀਡਰ ਹੈ ਜਿਹੜੇ ਉਹ ਪਾਰਟੀ ਚੋਂ ਬਾਹਰ ਹੋ ਗਏ ਜਾਂ ਬਾਹਰ ਕਰ ਦਿੱਤੇ ਗਏ, ਉਹਨਾਂ ਵਿੱਚ ਬਹੁਤ ਵੱਡੇ ਨਾਮ ਹੈ ਜਿਹੜੇ ਕਿ ਆਪਦੇ ਆਪ ਨੂੰ ਕਦੇ ਮੁੱਖ ਮੰਤਰੀ ਦੇ ਦਾਅਵੇਦਾਰ ਕਹਿੰਦੇ ਰਹੇ ਆ, ਉਹਨਾਂ ਨੂੰ ਵੀ ਪਾਸੇ ਕੀਤਾ ਗਿਆ ਜਾਂ ਪਾਸੇ ਹੋ ਗਏ। ਇਹ ਸਾਰਾ ਮਾਮਲਾ ਪੁੱਤਰ ਮੋਹ ਤੋਂ ਹੀ ਅੱਗੇ ਸ਼ੁਰੂ ਹੋਇਆ, ਤੁਸੀਂ ਇਸ ਨਾਲ ਇਤਫਾਕ ਰੱਖਦੇ ਹੋ? ਇਹ ਤਾਂ ਕੋਈ ਰੌਲਾ ਹੀ ਨਹੀਂ ਜੀ, ਜਦੋਂ ਪਾਰਟੀ ਖਤਮ ਹੋ ਕੇ ਪਰਿਵਾਰਵਾਦ ਆ ਗਿਆ, ਪਰਿਵਾਰਾਂ ਦੀ ਪਾਰਟੀ ਹੋ ਗਈ, ਪਰਿਵਾਰਾਂ ਦੀ ਲੜਾਈ ਸ਼ੁਰੂ ਹੋ ਗਈ। ਜਿਹੜੀ ਇਹ ਗੱਲ ਆ ਨਾ ਵੀ ਕੌਣ ਚੋਣ ਜਿੱਤ ਕੇ ਹਾਰ ਗਿਆ, ਟੌੜਾ ਸਾਹਿਬ ਨੇ ਕਦੇ ਚੋਣ ਨਹੀਂ ਲੜੀ ਜੀ, ਵਿਧਾਨ ਸਭਾ ਦੀ, ਐਮਐਲਏ ਦੀ, ਕਿਸੇ ਹੋਰ ਦੀ, ਇੱਕ ਵਾਰ ਐਮਪੀ ਦੀ ਲੜੇ ਸੀ, ਤੇ ਉਹਨਾਂ ਦਾ ਕੱਦ ਕਿੱਥੇ ਸੀ ਜੀ? ਚੋਣ ਜਿੱਤਣ ਹਾਰਨਾ ਜਿਹੜੀ ਆਪਦੇ ਹਿਸਾਬ ਨਾਲ ਤੁਸੀਂ ਐਕਸਪਲੇਨ ਕਰੀ ਜਾਵੇ, ਕੋਈ ਗੱਲ ਨਹੀਂ। ਪਾਰਟੀ ਦਾ ਮੁੱਖ ਕੰਮ ਹੁੰਦਾ ਪੋਲੀਟੀਕਲ ਐਜੀਟੇਸ਼ਨ। ਬਾਦਲ ਦਲ ਨੇ ਅੱਜ ਤੱਕ ਪਿਛਲੇ 25 ਸਾਲਾਂ 'ਚ ਕਿਹੜਾ ਸੰਘਰਸ਼ ਕੀਤਾ ਜੀ, ਕਿਹੜੇ ਮੁੱਦੇ ਖਾਤਰ ਕੀਤਾ ਜੀ? ਸਿਰਫ ਆਪਣੀ ਪਾਰਟੀ ਨੂੰ ਚੋਣਾਂ ਲੜਨ ਖਾਤਰ ਅਤੇ ਸੱਤਾ ਪ੍ਰਾਪਤ ਕਰਨ ਖਾਤਰ ਆ ਨਾ ਜੀ, ਮੁੱਦਿਆਂ ਖਾਤਰ ਸੰਘਰਸ਼ ਕਿੱਥੇ ਗਿਆ? ਕਿਉਂਕਿ ਪਰਿਵਾਰਾਂ ਦੀ ਪਾਰਟੀ ਬਣ ਗਈ ਤੇ ਮਾਲੀ ਸਾਹਿਬ, ਮਾਲੀ ਸਾਹਿਬ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੀ ਸੰਘਰਸ਼ਾਂ ਲਈ ਲੜ ਰਹੇ ਮਾਲੀ ਸਾਹਿਬ, ਮਾਲੀ ਸਾਹਿਬ ਇੱਕ ਵਾਰ ਪਲੀਜ਼, ਮਹਿੰਗੀ ਵਿੱਚ ਜਿਹੜੇ ਲੋਕਾਂ ਦੇ ਸਮੱਸਿਆਵਾਂ ਸ਼੍ਰੋਮਣੀ ਅਕਾਲੀ ਦਲ ਚੱਕ ਰਿਹਾ ਗਰਾਊਂਡ ਤੇ। ਮਾਲੀ ਸਾਹਿਬ ਮੁੱਦੇ ਤਾਂ ਹੁਣ ਵੀ ਨਹੀਂ ਦੇਖਦੇ ਪਏ, ਇੱਕ ਮਿੰਟ, ਮਾਲੀ ਸਾਹਿਬ ਮੁੱਦੇ ਤਾਂ ਹੁਣ ਵੀ ਨਹੀਂ ਦੇਖਦੇ ਪਏ, ਨਾ ਉਧਰੋਂ ਦੇਖਦੇ ਪਏ ਨਾ ਇਧਰੋਂ ਦੇਖਦੇ ਪਏ। ਮੁੱਦਿਆਂ ਦੀ ਲੜਾਈ ਹੈ ਨਹੀਂ, ਮੁੱਦਿਆਂ ਦੀ ਲੜਾਈ ਨਹੀਂ ਹੈਗੀ ਨਾ, ਸਿਰਫ ਪਰਿਵਾਰਾਂ ਦੀ ਲੜਾਈ ਹੈ, ਬਿਲਕੁਲ ਪਰਿਵਾਰਾਂ ਦੀ ਲੜਾਈ, ਮੁੱਦੇ ਦੱਸ ਰਹੇ ਪਰਿਵਾਰਾਂ ਦੀ ਲੜਾਈ ਲੜਨਗੇ ਨਹੀਂ। ਦੇਖੋ ਇਹ ਪਰਿਵਾਰਾਂ ਦੀ ਲੜਾਈ, ਅਸੀਂ ਤਾਂ ਮੁੱਦਿਆਂ ਦੀ ਲੜਾਈ ਦੇ ਵਿੱਚੋਂ ਜਿਹੜਾ ਇਹ ਕਹਿੰਦੇ ਨੇ ਨਾ ਇੱਥੇ ਹੀ ਆਉਣਾ ਪਊ, ਹਾਂ ਇਹ ਵੀ ਇਹਨਾਂ ਨੂੰ ਬੜਾ ਵੱਡਾ ਭੁਲੇਖਾ। ਜਦੋਂ ਬਾਦਲ ਸਾਹਿਬ, ਟੌੜਾ ਸਾਹਿਬ ਬਰਨਾਲੇ ਨਾਲੋਂ ਅੱਡ ਹੋਏ ਨੇ, ਫਿਰ ਬਰਨਾਲੇ ਕੋਲੇ ਤਾਂ ਨਹੀਂ ਗਏ ਸਾਰੇ। ਗੱਲ ਜਦੋਂ ਤੁਸੀਂ ਇੱਕ ਸਹੀ ਤੇ ਸਿਆਸੀ ਠੀਕ ਦਿਸ਼ਾ ਲੈ ਲਓਗੇ, ਪੈਂਤੜਾ ਲੈ ਲਓਗੇ, ਅਕਾਲੀ ਦਲ ਵਾਲਾ, ਪੰਜਾਬ ਪੱਖੀ ਤੇ ਸਿੱਖ ਪੱਖੀ, ਅਸੀਂ ਵੀ ਅਕਾਲੀ ਦਲ ਨੂੰ ਫਿਰ ਉਹਦੇ ਨਾਲ ਲੋਕ ਆ ਜਾਣਗੇ ਤੇ ਬਾਦਲ ਦਲ ਜਿਹੜੇ ਕਹਿੰਦੇ ਆ ਵੀ ਇੱਥੇ ਹੀ ਆਉਣਗੇ, ਜੇ ਇਹਨਾਂ ਨੇ ਆਪਦੇ ਆ ਹੁਣ ਵੀ ਕੰਧ ਤੇ ਲਿਖਿਆ ਨਾ ਪੜਿਆ ਨਾ, ਹੁਣ ਤਾਂ ਆਪਾਂ ਕਹਿੰਦੇ 15 ਸੀਟਾਂ ਰਹਿ ਗਈਆਂ, ਤੁਸੀਂ ਦੇਖਿਓ ਹਾਲ ਕੀ ਹੋਊ।
ਇਹਨਾਂ ਨੂੰ ਵੀ ਮੁੜ ਸੋਚਣਾ ਚਾਹੀਦਾ। ਮਾਮਾਲੀ ਸਾਹਿਬ ਇੱਕ ਸਵਾਲ ਦਾ ਜਵਾਬ ਦਿਓ ਮੈਨੂੰ ਜਾਂਦੇ ਜਾਂਦੇ ਅਖੀਰ ਦੇ ਵਿੱਚ ਜੀ, ਕੇਂਦਰੀ ਕੈਬਨਿਟ ਦੀ ਕੁਰਸੀ ਛੱਡ ਦੇਵੇ ਅਕਾਲੀ ਦਲ ਤਾਂ ਮਸਲਾ ਹੱਲ ਹੋ ਸਕਦਾ, ਜਾਂ ਪ੍ਰਧਾਨਗੀ ਪਾਰਟੀ ਛੱਡ ਦੇਵੇ ਤਾਂ ਮਸਲਾ ਹੱਲ ਹੋ ਸਕਦਾ। ਇਹਨਾਂ ਨੇ ਕੁਛ ਨਹੀਂ ਛੱਡਣਾ, ਇੱਕ ਸਮਝੌਤਾ ਇਹ ਪੋਸੀਬਲ ਆ ਵੀ ਵੱਡੇ ਬਾਦਲ ਸਾਹਿਬ ਨੂੰ ਪ੍ਰਧਾਨ ਬਣਾ ਦੇਣ, ਸੁਖਬੀਰ ਬਾਦਲ ਆ ਜਿਹੜਾ ਉਹ ਪ੍ਰਧਾਨਗੀ ਤੋਂ ਅਸਤੀਫਾ ਦੇ ਦੇ, ਉਦੋਂ ਤੱਕ ਇਹਨਾਂ ਨੇ ਸਾਰਿਆਂ ਨੇ ਸੈੱਟ ਹੋ ਜਾਣਾ। ਮੁੱਖ ਮੰਤਰੀ ਦੀ ਲੜਾਈ ਮੁੜ ਕੇ ਸੁਖਬੀਰ ਨਹੀਂ ਲੜਨੀ ਆ, ਕਿਉਂਕਿ ਜਿੰਨਾ ਮਾਇਆਧਾਰੀ ਇਹ ਬਣ ਗਿਆ ਨਾ ਲਾਣਾ, ਇਹ ਚੋਣਾਂ ਲੜਨੀਆਂ ਪਾਰਟੀ ਚਲਾਉਣੀਆਂ, ਬੰਦੇ ਦੇ ਬਸ ਦੀ ਗੱਲ ਨਹੀਂ ਰਹੀ। ਇੱਦਾਂ ਹੋ ਸਕਦਾ ਪ੍ਰਕਾਸ਼ ਸਿੰਘ ਬਾਦਲ ਖੁਦ ਪਾਰਟੀ ਦੇ ਪ੍ਰਧਾਨ ਬਣ ਜਾਣ, ਸੁਖਬੀਰ ਸਿੰਘ ਬਾਦਲ ਪਾਸੇ ਹੋ ਜਾਣ, ਫਿਰ ਕਹਿੰਦੇ ਮਸਲਾ ਸ਼ਾਇਦ ਨਜਿੱਠਿਆ ਜਾ ਸਕਦਾ। ਕੇਪੀ ਜੀ ਫਿਰ ਉਹੀ ਗੱਲ ਹੈ, ਇੱਕ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਨੇ ਪ੍ਰਧਾਨ ਚੁਣ ਲਿਆ, ਡੈਲੀਗੇਟਸ ਨੇ ਪ੍ਰਧਾਨ ਚੁਣ ਲਿਆ, ਡੈਮੋਕ੍ਰੈਟ ਉਹਨਾਂ ਨੂੰ ਹਟਾਉਣ ਦਾ ਤਾਂ ਸਵਾਲ ਹੀ ਨਹੀਂ, ਸਾਰੀ ਪਾਰਟੀ ਉਹਨਾਂ ਨਾਲ ਖੜੀ ਵੱਡੇ ਬਾਦਲ ਬੰਦਿਆਂ ਦੇ ਵੱਡੇ ਬਾਦਲ ਸਾਹਿਬ ਦੇ ਨਾਮ ਨਾਲ ਸਹਿਮਤ ਤੁਸੀਂ? ਨਹੀਂ ਜੀ ਨਹੀਂ, ਬਿਲਕੁਲ ਨਹੀਂ ਹੈ। ਹੁਣ ਤਾਂ ਜੋ ਫੈਸਲਾ ਕਰਨਾ ਹੈ ਸਾਰੀ ਜਿਹੜੀ ਕਮੇਟੀ ਬਣੀ ਹੈ ਉਹਨੇ ਕਰਨਾ ਜੀ, ਇਕੱਲੇ ਨਾ ਢੀਂਸਾ ਸਾਹਿਬ ਨੇ ਕਰਨਾ, ਕੀ ਕਹਿਣਾ ਚਾਹ ਰਹੇ ਫਟਾਫਟ ਕੋ? ਨਹੀਂ ਨਹੀਂ ਦੇਖੋ, ਇਹ ਧੜਿਆਂ ਦੀ ਲੜਾਈ ਆ, ਧੜਿਆਂ ਨੇ ਜਦੋਂ ਇਕੱਠੇ ਹੋਣਾ ਉਹਦੇ ਵਿੱਚ ਲੈ ਦੇ ਹੋਣੀਆਂ, ਸਾਰਿਆਂ ਨੂੰ ਬਦਲਣਾ ਪੈਣਾ, ਕੁਝ ਗੱਲਾਂ ਛੱਡੀਆਂ ਜਾਣਗੀਆਂ, ਕੁਝ ਨਵੀਆਂ ਅਪਣਾਈਆਂ ਜਾਣਗੀਆਂ, ਕੁਝ ਇਨਸ਼ੋਰੈਂਸ ਦੇ ਜੂ। ਪਰ ਦੁਖਾਂਤ ਤਾਂ ਇਹੀ ਆ ਨਾ ਜੀ ਵੀ ਪੰਜਾਬ ਦੇ ਮੁੱਦੇ, ਸਿੱਖਾਂ ਦੇ ਮੁੱਦੇ, ਪੰਜਾਬ ਨਾਲ ਇਨਸਾਫ ਆ ਜਿਹੜਾ ਉਹ ਕਿਉਂ ਨਹੀਂ ਫੋਕਸ ਹੋ ਰਿਹਾ? ਭਾਰਤੀ ਜਨਤਾ ਪਾਰਟੀ ਦਾ ਜਿਹੜਾ ਅਰਜੈਂਟ ਪਾਰਟ ਬਣੇ ਹੋਏ ਨੇ, ਨੀਤੀ ਤਾਂ ਤੁਸੀਂ ਉਹਦੀ ਛੱਡਤੀ ਜਦੋਂ ਤੁਸੀਂ ਕਹਿੰਦਾ ਦਿੱਲੀ 'ਚ ਤੁਸੀਂ ਸਿੱਖ ਪੰਥਕ ਪਾਰਟੀ ਛੱਡੀ, ਪੰਜਾਬੀ ਬਣ ਗਏ, ਪੰਜਾਬੀ ਛੱਡ ਕੇ ਹੁਣ ਰਾਸ਼ਟਰਵਾਦੀ ਪਾਰਟੀ ਬਣ ਗਏ, ਮੋਦੀ ਬੋਲਦਾ ਨਹੀਂ, ਤੁਸੀਂ ਸਭ ਤੋਂ ਪਹਿਲਾਂ ਪਾਕਿਸਤਾਨ ਦੇ ਖਿਲਾਫ ਬੋਲਦੇ ਹੋ। ਚਲੋ ਬਹੁਤ ਧੰਨਵਾਦ ਕਰਨੈਲ ਸਾਹਿਬ। ਪੀਰ ਮੰਦਰਾਂ ਨੇ ਇੱਕ ਮੁੱਦੇ ਦੀ ਗੱਲ ਕੀਤੀ ਹੈਗੀ, ਇੱਕ ਤੁਸੀਂ ਗੱਲ ਕੀਤੀ ਹੈ ਕਿ ਮੁੱਦੇ ਆਊਟ ਹੈਗੇ ਆ, ਪਰਿਵਾਰ ਭਾਰੂ ਹੋ ਰਿਹਾ। ਕਲੇਰ ਸਾਹਿਬ ਤੁਹਾਡਾ ਬਹੁਤ ਧੰਨਵਾਦ, ਮਨਿੰਦਰ ਬਰਾੜ ਤੁਹਾਡਾ ਬਹੁਤ ਧੰਨਵਾਦ, ਪੀਰ ਮਸਾਹਬ ਤੁਹਾਡਾ ਬਹੁਤ ਧੰਨਵਾਦ, ਮਾਲੀ ਸਾਹਿਬ ਤੁਹਾਡਾ ਬਹੁਤ ਧੰਨਵਾਦ। ਮੁੱਦੇ ਜਦੋਂ ਆਊਟ ਰਹਿਣਗੇ, ਪਰਿਵਾਰਾਂ ਦੀ ਲੜਾਈ ਹੋਵੇਗੀ, ਫਿਰ ਮਸਲਿਆਂ ਦੀ ਗੱਲ ਨਹੀਂ ਹੋਵੇਗੀ, ਤੁਹਾਡੇ ਸਾਡੇ ਮਸਲੇ ਆ ਜਿਹੜੇ ਉਹ ਚੱਕਣੇ ਪੈਣਗੇ। ਜੇ ਇਹ ਮਸਲੇ ਨਾ ਚੱਕੇ ਜਾਣਗੇ ਤਾਂ ਪੰਜਾਬ ਦੀ ਆਵਾਜ਼ ਆ ਜਿਹੜੀ ਕੇਂਦਰ ਨਹੀਂ ਸੁਣੇਗਾ, ਅਤੇ ਜਦੋਂ ਕੇਂਦਰ ਆਵਾਜ਼ ਨਹੀਂ ਸੁਣੇਗਾ ਤਾਂ ਫਿਰ ਇਹੋ ਜਿਹੀਆਂ ਟੁੱਟ ਭੱਜ ਹੋਣਗੀਆਂ ਅਤੇ ਬਗਾਵਤਾਂ ਦੀਆਂ ਖਬਰਾਂ ਆਉਣਗੀਆਂ, ਪਰਿਵਾਰ ਵਾਰ ਇਸੇ ਦਾ ਹੀ ਨਤੀਜਾ ਹੈਗਾ। ਅਤੇ ਮੰਥਨ ਕਰਨਾ ਪਵੇਗਾ ਸਾਰੀਆਂ ਧਿਰਾਂ ਨੂੰ ਕਿ ਮੁੱਦਿਆਂ ਦੀ ਗੱਲ ਕੌਣ ਕਰੇਗਾ। ਹੁਣ ਵੀ ਗੱਲ ਪਰਿਵਾਰਾਂ ਦੀ ਹੋ ਰਹੀ ਹੈ, ਜੇ ਪਰਿਵਾਰਾਂ 'ਤੇ ਕੇਂਦਰਿਤ ਰਹੇਗਾ ਤਾਂ ਫਿਰ ਪੰਜਾਬ ਨੂੰ ਵੀ ਪਰਿਵਾਰ ਕਿਉਂ ਨਹੀਂ ਮੰਨਦੇ, ਸਵਾਲ ਇਹ ਪੰਜਾਬ ਦਾ। ਬਹੁਤ ਧੰਨਵਾਦ।